ਪਿੰਜਰ ਭਾਗ ਤੀਜਾ। ਭੂਰੋ ਦਾ ਬੱਚਾ। ਗਾੜਾ ਹੁਨਾਲਾ ਆ ਗਿਆ ਸੀ। ਜ਼ਮੀਨ ਮਨਛਿੱਟੀ ਪਾ ਕੇ ਬਾਲੇ ਹੋਏ ਤੰਦੂਰ ਦੀ ਪਿੱਠ ਵਾਂਗ ਭਖਦੀ ਰਹਿੰਦੀ ਸੀ। ਭੂਰੋ ਕਦੇ ਬਹਿੰਦੀ, ਕਦੇ ਉੱਠਦੀ, ਕਦੇ ਲੰਮੀ ਪਈ ਰਹਿੰਦੀ। ਅੱਜ ਉਹਦਾ ਜੀ ਰਾਜੀ ਨਹੀਂ ਸੀ। ਪੱਲੇ ਪੱਲੇ ਪਾਣੀ ਦਾ ਘੁੱਟ ਵੀ ਉਹ ਮੂੰਹ ਨੂੰ ਲਾਉਂਦੀ। ਉਸਦੀ ਗੁਆਂਢਣ ਨੇ ਉਸਨੂੰ ਦੱਸਿਆ ਸੀ ਕਿ ਔਖੀ ਸੌਖੀ ਹੋ ਕੇ ਜਿਵੇਂ ਕਿਵੇਂ ਪਿੰਡੇ ਨਹਾ ਲੈ ਅਤੇ ਆਪਣਾ ਸਿਰ ਵੀ ਧੋ ਲੈ। ਫਿਰ ਕੀ ਪਤਾ ਉਸੇ ਰਾਤ ਨੂੰ ਹੀ ਜਾਂ ਚੜ੍ਹਦੇ ਦਿਨ ਨੂੰ ਹੀ ਭੂਰੋ ਦੇ ਘਰ ਕੁਝ ਹੋ ਪਵੇ ਅਤੇ ਫਿਰ ਉਹ ਕਿੰਨੇ ਦਿਨ ਉੱਠਣ ਜੋਗੀ ਨਹੀਂ ਰਹੇਗੀ। ਰਸ਼ੀਦੇ ਨੇ ਤੱਕਿਆ। ਭੂਰੋ ਦਾ ਰੰਗ ਜਿਸਮ ਵਿੱਚੋਂ ਉੱਠਦੀਆਂ ਪੀੜਾਂ ਨੂੰ ਲੈ ਲੈ ਕੇ ਬੱਗਾ ਪੂਣੀ ਹੁੰਦਾ ਜਾਂਦਾ ਸੀ। ਰਸ਼ੀਦੇ ਨੂੰ ਉਹ ਵੇਲਾ ਚੇਤੇ ਆ ਗਿਆ ਜਦੋਂ ਉਹ ਛੱਤੋਆਣੀ ਦੀ ਕੱਚੀ ਸੜਕ ਤੋਂ ਭੂਰੋ ਨੂੰ ਘੋੜੀ ਉੱਤੇ ਆਪਣੇ ਮੂਹਰੇ ਬਿਠਾ ਕੇ ਭੱਜ ਖਲੋਤਾ ਸੀ। ਭੂਰੋ ਦਾ ਰੰਗ ਉਦੋਂ ਵੀ ਚਿੱਟਾ ਫਟਕੜੀ ਵਰਗਾ ਹੁੰਦਾ ਜਾਂਦਾ ਸੀ। ਉਦੋਂ ਭੂਰੋ ਦੀ ਰੂਹ ਵਿੱਚੋਂ ਚੀਸਾਂ ਉੱਠਦੀਆਂ ਸਨ, ਅੱਜ ਭੂਰੋ ਦੇ ਲਹੂ ਮਾਸ ਵਿੱਚੋਂ। ਰਸ਼ੀਦੇ ਨੇ ਰਹੀਮੇ ਹੋਰਾਂ ਦੇ ਘਰ ਆਪਣੇ ਖੇਤਾਂ ਦਾ ਇੱਕ ਕਾਮਾ ਭੇਜਿਆ। ਆਪ ਉਹਦਾ ਭੂਰੋ ਨੂੰ ਕੱਲੀ ਕਾਰੀ ਛੱਡ ਕੇ ਜਾਣ ਦਾ ਹੌਸਲਾ ਨਹੀਂ ਸੀ ਪੈਂਦਾ। ਰਹੀਮੇ ਦੀ ਮਾਂ ਜਦੋਂ ਅੱਪੜੀ, ਭੂਰੋ ਦੇ ਮੂੰਹ ਉੱਤੇ ਤਿੱਖੀਆਂ ਤਿੱਖੀਆਂ ਪੀੜਾਂ ਉਸਲ ਵੱਟੇ ਪਈਆਂ ਲੈਂਦੀਆਂ ਸਨ। ਆਉਂਦੀ ਵਾਰੀ ਰਹੀਮੇ ਦੀ ਮਾਂ ਆਪਣੀ ਗਲੀ ਵਾਲੀ ਉਸੇ ਰੇਸ਼ਮਾ ਦਾਈ ਨੂੰ ਵੀ ਲੈ ਆਈ, ਜਿਹਨੇ ਰਹੀਮਾ ਦੀਆਂ ਦੋਹਾਂ ਘਰ ਵਾਲੀਆਂ ਨੂੰ ਦੋ ਦੋ ਤਰੇ ਤਰੇ ਮੁੰਡੇ ਕੁੜੀਆਂ ਜਮਾਏ ਸਨ। ਦਾਈ ਨੇ ਆਉਂਦਿਆਂ ਹੀ ਇੱਕ ਪੁਰਾਣੀ ਦਰੀ ਨੂੰ ਫਰਸ਼ ਉੱਤੇ ਪਾ ਕੇ ਭੂਰੋ ਨੂੰ ਲਿਟਾ ਦਿੱਤਾ। ਭੂਰੋ ਮੰਜੀ ਦੀ ਨਰਮਾਈ ਨੂੰ ਛੱਡ ਕੇ ਕਰੜੀ ਜ਼ਮੀਨ ਉੱਤੇ ਕੁੱਸਣ ਲੱਗ ਪਈ। ਰਸ਼ੀਦਾ ਬਾਹਰਲੀਆਂ ਮੁਹਾਨਾਂ ਕੋਲ ਖਲੋਤਾ ਰਿਹਾ। ਉਹਨੂੰ ਅੰਦਰੋਂ ਭਿੜੇ ਹੋਏ ਬੂਹੇ ਵਿੱਚੋਂ ਭੂਰੋ ਦੀਆਂ ਦੰਦਾਂ ਵਿੱਚ ਪੀਚੀਆਂ ਹੋਈਆਂ ਲੰਮੀਆਂ ਲੰਮੀਆਂ ਹੂੰਗਾਂ ਸੁਣੀਂਦੀਆਂ ਰਹੀਆਂ। ਉਹਦਾ ਜੀ ਕਰਦਾ ਸੀ ਭੂਰੋ ਦੇ ਪਿੰਡੇ ਵਿੱਚੋਂ ਬਹੁਤੀਆਂ ਨਹੀਂ ਤਾਂ ਅੱਧ ਪਚੱਦੀਆਂ ਪੀੜਾਂ ਕੱਢ ਕੇ ਆਪਣੇ ਪਿੰਡੇ ਪਾ ਲਵੇ। ਭੂਰੋ ਕੱਲੀ ਪਈ ਕੁੱਸਦੀ ਸੀ। ਦਾਈ ਨਵੀਂ ਕੋਰ ਦੀ ਪੱਖੀ ਨਾਲ ਭੂਰੋ ਦੇ ਮੂੰਹ ਉੱਤੇ ਹਵਾ ਦੇ ਨਿੱਕੇ ਨਿੱਕੇ ਝੋਲੇ ਦਿੰਦੀ ਰਹੀ। ਰਹੀਮੇ ਦੀ ਮਾਂ ਨੇ ਕਿੰਨੀ ਵਾਰ ਚਮਚੇ ਨਾਲ ਪਾਣੀ ਦਾ ਘੁੱਟ ਘੁੱਟ ਭੂਰੋ ਦੇ ਮੂੰਹ ਵਿੱਚ ਪਾਇਆ। ਤਿੰਨ ਉੱਚੀਆਂ ਚੀਕਾਂ ਦੇ ਪਿੱਛੋਂ ਬਾਹਰ ਖਲੋਤੇ ਰਸ਼ੀਦੇ ਨੇ ਬਾਲ ਦੇ ਟਟਿਆਣ ਦੀ ਆਵਾਜ਼ ਸੁਣੀ। ਉਸ ਤੋਂ ਪਿੱਛੋਂ ਭੂਰੋ ਦੀ ਕੋਈ ਆਵਾਜ਼ ਨਾ ਨਿਕਲੀ। ਰਸ਼ੀਦੇ ਨੂੰ ਸਾਹ ਆਇਆ ਕਿ ਉਸ ਦੀ ਬੰਦ ਖਲਾਸੀ ਹੋ ਗਈ ਹੈ। ਰਸ਼ੀਦੇ ਦਾ ਜੀ ਕੀਤਾ ਉਹ ਅੰਦਰ ਲੰਘ ਜਾਵੇ, ਦਾਈ ਤੇ ਖੋਰੇ ਬਾਲ ਦੇ ਦੁਆਲੇ ਹੋਣੀ ਹੈ। ਉਹ ਆਪ ਜਾ ਕੇ ਭੂਰੋ ਨੂੰ ਘੁੱਟੇ ਨੱਪੇ। ਭੂਰੋ ਅਜੇ ਤੱਕ ਉਹਦੇ ਹੱਥੋਂ ਰੋਂਦੀ ਹੀ ਰਹੀ ਸੀ, ਅਜੇ ਤੱਕ ਉਹਦੇ ਕਰਕੇ ਕਸੀਂਦੀ ਹੀ ਰਹੀ ਸੀ, ਪਰ ਅੰਦਰ ਉਹਦੀ ਚਾਚੀ ਬੈਠੀ ਹੋਈ ਸੀ, ਅੰਦਰ ਦਾਈ ਬੈਠੀ ਹੋਈ ਸੀ। ਜਿੰਨਾ ਚਿਰ ਉਹ ਆਪ ਨਾ ਰਸ਼ੀਦੇ ਨੂੰ ਅੰਦਰ ਬੁਲਾਉਣ, ਰਸ਼ੀਦੇ ਦਾ ਅੰਦਰ ਜਾਣਾ ਬੜਾ ਸ਼ੋਦਾਪਣ ਲੱਗਦਾ ਸੀ। ਮਿੰਟਾਂ ਉੱਤੇ ਮਿੰਟ ਗੁਜ਼ਰ ਗਏ। ਭੂਰੋ ਦੀ ਫਿਰ ਆਵਾਜ਼ ਨਾ ਆਈ। ਰਸ਼ੀਦੇ ਦੇ ਜੀ ਨੂੰ ਇੱਕ ਹੌਲ ਪਿਆ। ਭੂਰੋ ਜਿਉਂਦੀ ਤਾਂ ਸੀ, ਰਤਾ ਮਾਸਾ ਵੀ ਆਵਾਜ਼ ਕਿਉਂ ਨਹੀਂ ਆਉਂਦੀ। ਸਵਾਰਾ ਅੱਧਾ ਘੰਟਾ ਲੰਘ ਗਿਆ ਜਦੋਂ ਦਾਈ ਨੇ ਬਾਹਰ ਆ ਕੇ ਰਸ਼ੀਦੇ ਨੂੰ ਕਿਹਾ, ਮੁਬਾਰਕਾਂ ਨੀ ਪੁੱਤਰਾ, ਘਰ ਜਾਤਕ ਹੋਇਆ ਈ। ਉਹਦਾ ਕੀ ਹਾਲ ਹੈ? ਰਸ਼ੀਦੇ ਦੇ ਮੂੰਹ ਵਿੱਚੋਂ ਨਿਕਲਿਆ। ਖੈਰੀ ਮੇਰੀ ਹੈ ਪੁੱਤਰਾ, ਇੰਜ ਹੀ ਮਿਲਖਾਂ ਵੱਧਦੀਆਂ ਨੇ, ਹੋਰ ਕਈ ਪੁੱਤਰ ਛੱਤੋਂ 'ਤੇ ਨਹੀਂ ਟਹਿ ਪੈਂਦੇ। ਦਾਈ ਨੇ ਇੱਕ ਅਜਿਹੇ ਹੌਸਲੇ ਨਾਲ ਮੁਸਕਰਾ ਕੇ ਆਖਿਆ ਜਿਸ ਹੌਸਲੇ ਨਾਲ ਉਹਨੇ ਸਿਆਂ ਤਰੀਮਤਾਂ ਦੀਆਂ ਪੀੜਾਂ ਆਪਣੇ ਹੱਥਾਂ ਉੱਤੇ ਝੱਲੀਆਂ ਸਨ। ਜਦੋਂ ਰਸ਼ੀਦਾ ਅੰਦਰ ਲੰਘਿਆ, ਲੰਮੀ ਪਈ ਹੋਈ ਭੂਰੋ ਦੀਆਂ ਅੱਖਾਂ ਨੂਟੀਆਂ ਹੋਈਆਂ ਸਨ। ਉਹਦੇ ਪਾਸੇ ਨਾਲ ਇੱਕ ਚਿੱਟੇ ਚਿੱਟੇ ਪੱਲੇ ਵਿੱਚ ਲਪੇਟਿਆ ਹੋਇਆ ਉਹਦਾ ਤੇ ਰਸ਼ੀਦੇ ਦਾ ਪੁੱਤਰ ਅੰਗੂਠਾ ਪਿਆ ਚੁੰਘਦਾ ਸੀ। ਰਸ਼ੀਦੇ ਦੇ ਅੰਦਰੋਂ ਇੱਕ ਹੁਲਾਸ ਉੱਠਿਆ। ਉਹਨੇ ਭੂਰੋ ਨੂੰ ਜਿੱਤ ਲਿਆ ਸੀ। ਜੂਏ ਦੀ ਇਸ ਖੇਡ ਵਿੱਚ ਉਹਨੇ ਸਾਰੀ ਦੀ ਸਾਰੀ ਭੂਰੋ ਨੂੰ ਜਿੱਤ ਲਿਆ ਸੀ। ਹੁਣ ਭੂਰੋ ਨਿਰੀ ਉਹਦੀ ਨਸਾ ਕੇ ਆਂਦੀ ਹੋਈ ਰਖੈਲ ਨਹੀਂ ਸੀ। ਹੁਣ ਭੂਰੋ ਨਿਰੀ ਉਹਦੀ ਘਰ ਪਾਈ ਹੋਈ ਤਰੀਮਤ ਨਹੀਂ ਸੀ। ਹੁਣ ਭੂਰੋ ਉਹਦੇ ਪੁੱਤਰ ਦੀ ਮਾਂ ਸੀ। ਰਹੀਮੇ ਦੀ ਮਾਂ ਨੇ ਜਿਵੇਂ ਆਖਿਆ। ਰਸ਼ੀਦੇ ਨੇ 1 ਰੁਪਈਆ ਤੇ ਗੁੜ ਦੀ ਰੋੜੀ ਪੁੱਤਰ ਦੇ ਸਿਰ ਉੱਤੋਂ ਵਾਰੀ। ਹੁਣ ਭੂਰੋ ਦੀਆਂ ਉਂਗਲਾਂ ਦੀਆਂ ਅੱਖੀਆਂ ਖੁੱਲ੍ਹੀਆਂ। ਉਸਨੇ ਰਸ਼ੀਦੇ ਨੂੰ ਤੱਕਿਆ। ਹੁਣ ਤੂੰ ਮੈਨੂੰ ਕੀ ਆਣਾ ਏ? ਮੈਂ ਤੈਨੂੰ ਆਪਣਾ ਆਪ ਦਿੱਤਾ, ਮੈਂ ਤੈਨੂੰ ਇੱਕ ਪੁੱਤਰ ਦਿੱਤਾ, ਹੁਣ ਮੇਰੇ ਕੋਲ ਬਾਕੀ ਕੀ ਰਹਿ ਗਿਆ ਏ? ਭੂਰੋ ਆਪਣੀ ਗੁੰਮਸੁੰਮ ਜੀਭ ਨਾਲ ਜਿਵੇਂ ਰਸ਼ੀਦੇ ਨੂੰ ਕਹਿ ਰਹੀ ਸੀ, ਉਸਨੇ ਫੇਰ ਅੱਖਾਂ ਨੂਟ ਲਈਆਂ। ਤੱਤੇ ਗੁੜ ਤੇ ਪੀਸੇ ਹੋਏ ਬਦਾਮਾਂ ਦੇ ਕੁਝ ਚਮਚੇ ਲੈ ਕੇ ਜਦੋਂ ਭੂਰੋ ਦੇ ਅੰਗਾਂ ਵਿੱਚ ਆਂਗਸ ਆਈ, ਭੂਰੋ ਨੇ ਤੱਕਿਆ। ਉਹਦੀ ਖੱਬੀ ਬਾਂਹ ਨਾਲ ਉਹਦੇ ਬਾਲ ਦਾ ਕੂਲਾ ਕੂਲਾ ਮੂੰਹ ਪਿਆ ਘਸਰਦਾ ਸੀ। ਭੂਰੋ ਦੇ ਅੰਗ ਰਹਿ ਗਏ। ਉਸਨੂੰ ਲੱਗਾ ਇੱਕ ਕੂਲੀ ਚਿੱਟੀ ਸੁੰਡੀ ਉਹਦੇ ਪਿੰਡੇ ਉੱਤੇ ਪਈ ਚੜ੍ਹਦੀ ਸੀ। ਉਸਨੂੰ ਇੱਕ ਕਰਹਿਤ ਆਈ। ਉਹਦਾ ਜੀ ਕੀਤਾ ਆਪਣੀ ਬਾਂਹ ਨਾਲ ਲੱਗੀ ਹੋਈ ਸੁੰਡੀ ਨੂੰ ਉਹ ਛੰਡ ਸੁੱਟੇ, ਆਪਣੇ ਪਾਸੇ ਨਾਲੋਂ ਝਾੜ ਦੇਵੇ, ਇਸ ਤਰ੍ਹਾਂ ਜਿਵੇਂ ਕੋਈ ਨਵਾਂ ਵਿੱਚੋਂ ਅੜਾ ਕੇ ਚੁੰਬੇ ਹੋਏ ਕੰਡੇ ਨੂੰ ਕੱਢ ਦੇਵੇ, ਜਿਸ ਤਰ੍ਹਾਂ ਕੋਈ ਚਿੰਬੜੇ ਹੋਏ ਭਖੜੇ ਨੂੰ ਲਾਹ ਸੁੱਟੇ, ਜਿਸ ਤਰ੍ਹਾਂ ਕੋਈ ਚੁੰਮਟੇ ਹੋਏ ਚਿੱਚੜ ਨੂੰ ਤਰੋੜ ਦੇਵੇ, ਜਿਸ ਤਰ੍ਹਾਂ ਕੋਈ ਲੱਗੀ ਹੋਈ ਜੋਕ ਨੂੰ ਧਰੂ ਸੁੱਟੇ। ਰਹੀਮੇ ਦੀ ਮਾਂ ਨੇ ਪੂਰੇ 13 ਦਿਹਾੜੇ ਇਹਨਾਂ ਦੇ ਘਰ ਰਹਿਣਾ ਸੀ। ਅਜੇ ਤਾਂ ਭੂਰੋ ਨੂੰ ਮੁੰਡਾ ਜੰਮਿਆ 4 ਦਿਨ ਹੋਏ ਸਨ।
5ਵੇਂ ਦਿਨ ਭੂਰੋ ਨੂੰ ਦੁੱਧ ਉਤਰਿਆ। ਰੂੰ ਦੀਆਂ ਬੱਤੀਆਂ ਬਣਾ ਬਣਾ ਕੇ ਦਾਈ ਉਹਦੇ ਮੁੰਡੇ ਨੂੰ ਦੁੱਧ ਦੀਆਂ ਬੂੰਦਾਂ ਮੂੰਹ ਲਾਉਂਦੀ ਰਹੀ ਸੀ। ਅੱਜ ਉਸਨੇ ਮੁੰਡੇ ਨੂੰ ਭੂਰੋ ਦੇ ਦੁੱਧ ਅੱਗੇ ਪਾਇਆ। ਮੁੰਡਾ ਭੂਰੋ ਦੀ ਝੋਲੀ ਵਿੱਚ ਪਿਆ ਰਿਹਾ। ਮੁੰਡਾ ਭੂਰੋ ਦੇ ਮਾਸ ਨਾਲ ਚਮਟਿਆ ਰਿਹਾ। ਭੂਰੋ ਦੀਆਂ ਆਂਦਰਾਂ ਵਿੱਚ ਇੱਕ ਖਿੱਚ ਪਈ। ਭੂਰੋ ਦਾ ਜੀਅ ਕੀਤਾ ਮੁੰਡੇ ਨੂੰ ਗਲ ਨਾਲ ਲਾ ਕੇ ਰੋਵੇ। ਮੁੰਡਾ ਉਹਦੇ ਆਪਣੇ ਲਹੂ ਦਾ ਖਿਡੌਣਾ ਸੀ। ਮੁੰਡਾ ਉਹਦੇ ਆਪਣੇ ਮਾਸ ਦਾ ਬੁੱਤ ਸੀ। ਭਰੀ ਭਰਾਤੀ ਦੁਨੀਆ ਵਿੱਚ ਇਹੋ ਇੱਕ ਮੁੰਡਾ ਆਪਣਾ ਸੀ। ਉਸਨੇ ਕਦੇ ਮਾਂ ਦਾ ਮੂੰਹ ਨਹੀਂ ਤੱਕਣਾ। ਉਸਨੇ ਕਦੇ ਪਿਓ ਦਾ ਮੂੰਹ ਨਹੀਂ ਤੱਕਣਾ। ਉਹਨੇ ਕਦੇ ਭੈਣ ਭਰਾਵਾਂ ਦੇ ਮੂੰਹ ਨਹੀਂ ਤੱਕ ਸਕਣੇ। ਉਹ ਸਿਰਫ ਆਪਣੇ ਮੁੰਡੇ ਦਾ ਮੂੰਹ ਤੱਕਿਆ ਕਰੇਗੀ, ਜਿਹਦੇ ਲਹੂ ਵਿੱਚ ਉਹਦੇ ਆਪਣੇ ਮਾਂ ਪਿਓ ਦਾ ਲਹੂ ਵੀ ਰਲਿਆ ਹੋਇਆ ਸੀ। ਉਹਦੇ ਮਾਂ ਪਿਓ ਉਹਨੂੰ ਤੋੜ ਕੇ ਸੁੱਟ ਗਏ, ਪਰ ਆਪਣੇ ਲਹੂ ਨੂੰ ਕਿਵੇਂ ਵੱਖ ਕਰ ਲੈਣਗੇ, ਜਿਹੜਾ ਲਹੂ ਭੂਰੋ ਦੇ ਹੱਡਾਂ ਵਿੱਚ ਰਚਿਆ ਹੋਇਆ ਸੀ, ਜਿਹੜਾ ਲਹੂ ਭੂਰੋ ਦੇ ਘਰ ਜੰਮੇ ਪੁੱਤਰ ਦੇ ਲਹੂ ਵਿੱਚ ਮਿਲਿਆ ਹੋਇਆ ਸੀ। ਮੁੰਡਾ ਭੂਰੋ ਦਾ ਦੁੱਧ ਚੁੰਘਦਾ ਰਿਹਾ। ਫਿਰ ਭੂਰੋ ਨੂੰ ਲੱਗਾ ਇਹ ਮੁੰਡਾ ਜ਼ਬਰਦਸਤੀ ਉਹਦੀਆਂ ਨਾੜਾਂ ਵਿੱਚੋਂ ਉਹਦੇ ਦੁੱਧ ਨੂੰ ਧਰੂਕਦਾ ਪਿਆ ਸੀ। ਜ਼ਬਰਦਸਤੀ ਮੁੰਡੇ ਦੇ ਪਿਓ ਨੇ ਵੀ ਤਾਂ ਉਹਦੇ ਨਾਲ ਜ਼ਬਰਦਸਤੀ ਕੀਤੀ ਸੀ। ਮੁੰਡਾ ਵੀ ਤਾਂ ਆਪਣੇ ਪਿਓ ਦਾ ਪੁੱਤਰ ਸੀ, ਆਪਣੇ ਪਿਓ ਦਾ ਲਹੂ ਸੀ, ਆਪਣੇ ਪਿਓ ਦਾ ਮਾਸ ਸੀ, ਆਪਣੇ ਪਿਓ ਦਾ ਰੂਪ ਸੀ। ਜੋਰੀ ਇਹ ਮੁੰਡਾ ਉਹਦੇ ਜਿਸਮ ਵਿੱਚ ਧਰਿਆ ਗਿਆ ਸੀ। ਜੋਰੀ ਇਹ ਮੁੰਡਾ ਉਹਦੇ ਪੇਟ ਵਿੱਚ ਪਲ ਖਲੋਤਾ ਸੀ, ਤੇ ਹੁਣ ਜੋਰੀ ਇਹ ਮੁੰਡਾ ਉਹਦੀਆਂ ਨਾੜਾਂ ਵਿੱਚੋਂ ਦੁੱਧ ਧਰੂਕਦਾ ਪਿਆ ਸੀ। ਭੂਰੋ ਨੇ ਆਪਣੇ ਮੱਥੇ ਨੂੰ ਹੱਥ ਲਾਇਆ। ਅੱਗ ਵਿੱਚ ਪਈ ਹੋਈ ਇੱਟ ਵਾਂਗਣ ਉਹਦਾ ਮੱਥਾ ਗਰਮ ਸੀ। ਸ਼ਾਇਦ ਉਸਨੂੰ ਬੁਖਾਰ ਚੜ੍ਹਿਆ ਹੋਇਆ ਸੀ। ਉਸਦੇ ਸਿਰ ਵਿੱਚ ਇੱਕੋ ਖਿਆਲ ਭਾਉਣ ਲੱਗਾ, ਇਹ ਮੁੰਡਾ, ਇਹਦਾ ਪਿਓ, ਸਭ ਮਰਦ ਜਾਤ, ਮਰਦ ਜੋ ਔਰਤ ਦੇ ਜਿਸਮ ਨੂੰ ਕੁੱਤੇ ਦੀ ਹੱਡੀ ਵਾਂਗਣ ਚੂਸਦੇ ਨੇ, ਕੁੱਤੇ ਦੀ ਹੱਡੀ ਵਾਂਗਣ ਚੱਬਦੇ ਨੇ। ਮੁੰਡਾ ਭੂਰੋ ਦਾ ਦੁੱਧ ਚੁੰਘਦਾ ਰਿਹਾ। ਭੂਰੋ ਦਾ ਮਨ ਖੂਹ ਦੀਆਂ ਟਿੰਡਾਂ ਵਾਂਗਣ ਭਰਦਾ ਰਿਹਾ ਤੇ ਖਾਲੀ ਹੁੰਦਾ ਰਿਹਾ। ਮਾਂ ਮਹਿਟਰ। ਭੂਰੋ ਦੇ ਗੋਬਲੇ ਮੁੰਡੇ ਨੂੰ ਸਾਰੇ ਜਾਵੇਦ ਸੱਦਦੇ ਸਨ। ਸੂਤੜੀ ਦੀ ਪਲੰਘੀਰੀ ਉੱਤੇ ਪਾ ਕੇ ਭੂਰੋ ਉਸਨੂੰ ਤੱਕਦੀ ਰਹਿੰਦੀ। ਛੜੀਆਂ ਮਾਰ ਕੇ ਉਹ ਆਪਣੀ ਉਤਲੀ ਚਾਦਰ ਨੂੰ ਪੈਰਾਂ ਵਿੱਚ ਮਿੱਧ ਸੁੱਟਦਾ। ਚਾਂਦੀ ਦੀ ਇੱਕ ਪਤਲੀ ਜਿਹੀ ਪੰਜੇਬ ਭੂਰੋ ਨੇ ਉਹਦੇ ਪੈਰ ਵਿੱਚ ਪਾਈ ਹੋਈ ਸੀ। ਜਦੋਂ ਉਹ ਛੜੀਆਂ ਕੱਢਦਾ, ਪੰਜੇਬ ਦੀ ਨਿੱਕੀ ਜਿਹੀ ਛਣਕ ਪਲੰਘੀਰੀ ਉੱਤੇ ਛਣ ਕਰਦੀ। ਛੜੀਆਂ ਕੱਢਦੇ ਦਾ ਮੂੰਹ ਜ਼ੋਰ ਲਾ ਕੇ ਸੂਹਾ ਹੋ ਜਾਂਦਾ ਤੇ ਮੁੰਡੇ ਨੂੰ ਆਂਦਰ ਵਧਾਈ ਆਉਣ ਲੱਗ ਪੈਂਦੀ। ਫਿਰ ਭੂਰੋ ਉਹਦੇ ਹੱਥਾਂ ਵੱਲ ਤੱਕਦੀ। ਤਲੀਆਂ ਵੱਲੋਂ ਉਹਦੇ ਹੱਥ ਅਸਲੋਂ ਗੋਰੇ ਨਛੋਹ ਸਨ ਤੇ ਹੱਥਾਂ ਦੀ ਪਿੱਠ ਉੱਤੇ ਮਾਸ ਇਸ ਤਰ੍ਹਾਂ ਉੱਭਰਿਆ ਹੋਇਆ ਸੀ ਕਿ ਭੂਰੋ ਨੂੰ ਨਿਰੇ ਪੁਰੇ ਉਹਦੇ ਹੱਥ ਮੋਮ ਦੇ ਉਸ ਬਾਵੇ ਵਰਗੇ ਲੱਗਦੇ, ਜਿਹੜਾ ਬਾਵਾ ਨਿੱਕੀ ਹੁੰਦੀ ਉਸਨੇ ਸਿਆਮੋਂ ਆਉਂਦਿਆਂ ਕਲਕੱਤੇ ਦੇ ਇੱਕ ਬਾਜ਼ਾਰ ਵਿੱਚੋਂ ਖਰੀਦਿਆ ਸੀ। ਉਸਨੇ ਬਾਵੇ ਨੂੰ ਕਰੋਸ਼ੀਏ ਨਾਲ ਉਣ ਕੇ ਝੱਗਾ ਪਾਇਆ ਸੀ। ਨਿੱਕੇ ਮੋਤੀਆਂ ਦੀ ਇੱਕ ਗਾਨੀ ਪਰੋ ਕੇ ਉਹਨੇ ਬਾਵੇ ਨੂੰ ਮਾਲਾ ਪਾਈ ਸੀ। ਜਾਵੇਦ ਦੇ ਹੱਥ ਉੱਕਾ ਪੁੱਕਾ ਮੋਮ ਦੇ ਉਸ ਬਾਵੇ ਦੇ ਹੱਥਾਂ ਵਾਂਗਰ ਬੁਲਬ ਕਰਦੇ ਸਨ। ਮੋਮ ਦਾ ਬਾਵਾ ਸ਼ਾਇਦ ਅਜੇ ਵੀ ਨਹੀਂ ਟੁੱਟਿਆ ਹੋਣਾ। ਭੂਰੋ ਸੋਚਣ ਲੱਗ ਪੈਂਦੀ, ਕਈ ਵਾਰ ਕੱਚ ਤੇ ਮਿੱਟੀ ਦੀਆਂ ਸ਼ੈਆਂ ਦੀ ਮਿਆਦ ਵੀ ਕਿੱਡੀ ਹੁੰਦੀ ਹੈ। ਸ਼ਾਇਦ ਅਜੇ ਵੀ ਉਸਦੀ ਕੋਈ ਭੈਣ ਉਸ ਬਾਵੇ ਨਾਲ ਖੇਡਦੀ ਹੋਵੇਗੀ। ਸਵਖਤੇ ਭੂਰੋ ਪੈਲੀਆਂ ਨੂੰ ਜਾਂਦੀ। ਰਸ਼ੀਦਾ ਆਪਣੇ ਪੁੱਤਰ ਕੋਲ ਬਹਿੰਦਾ। ਇੱਕ ਦਿਨ ਅਜੇ ਮੂੰਹ ਹਨੇਰਾ ਹੀ ਸੀ। ਉਹ ਬਾਹਰ ਹੋ ਕੇ ਮੁੜ ਪਈ ਸੀ। ਬਾਹਰਲੇ ਮੁਸਲਕੇ ਖੂਹ ਤੋਂ ਉਹਨੇ ਹੱਥ ਪੈਰ ਮਾਂਜੇ ਤੇ ਜਦੋਂ ਉਹ ਆਪਣੇ ਘਰ ਵੱਲ ਪਰਤਦੀ ਪਈ ਸੀ, ਉਹਦੀ ਗਲੀ ਦੀ ਕੁੜੀ ਕੰਮੋ ਉਹਦੇ ਨਜ਼ਰੀ ਪਈ। ਸਿਆਲੇ ਦੀ ਨਿੱਕੀ ਠੰਡ ਉਤਰ ਪਈ ਸੀ। ਕੰਮੋ ਪਾਣੀ ਦੀ ਵਲਟੋਹੀ ਨੂੰ ਢੇਮਾਂ ਦੇ ਇੱਕ ਥੜੇ ਜਿਹੇ ਉੱਤੇ ਰੱਖ ਕੇ ਸਾਹ ਕੱਢਦੀ ਪਈ ਸੀ। ਭੂਰੋ ਜਦੋਂ ਉਹਦੇ ਲਾਗੇ ਦੀ ਲੰਘੀ, ਕੰਮੋ ਨੇ ਜਿਵੇਂ ਤ੍ਰਹਿ ਕੇ ਪਾਣੀ ਦੀ ਵਲਟੋਹੀ ਚੁੱਕ ਲਈ। ਵਲਟੋਹੀ ਦਾ ਭਾਰ ਸ਼ਾਇਦ ਕੰਮੋ ਦੇ ਮੋਢੇ ਕੋਲੋਂ ਸਿਹਾ ਨਹੀਂ ਸੀ ਜਾਂਦਾ। ਵਲਟੋਹੀ ਕੰਮੋ ਦੇ ਮੋਢੇ ਤੋਂ ਤਿਲਕਣ ਨੂੰ ਪਈ। ਵਲਟੋਹੀ ਦੇ ਥੱਲੇ ਟਿਕੀ ਹੋਈ ਕੰਮੋ ਦੇ ਖੱਬੇ ਹੱਥ ਦੀ ਤਲੀ ਗੁੱਟ ਕੋਲੋਂ ਦੂਰੀ ਹੋਣ ਤੇ ਆ ਗਈ ਸੀ। ਸੱਜੇ ਹੱਥ ਨਾਲ ਵਲਟੋਹੀ ਦੇ ਮੂੰਹ ਨੂੰ ਆਸਰਾ ਦਿੱਤੀ ਕੰਮੋ ਦੇ ਮੂੰਹੋਂ ਨਿਕਲਿਆ, ਮਾਂ ਨੀ। ਭੂਰੋ ਦੇ ਪੈਰ ਖੜ ਗਏ। ਉਹ ਕੰਮੋ ਦੇ ਮੋਢੇ ਕੋਲ ਹੋ ਗਈ। ਉਸਦਾ ਜੀਅ ਕੀਤਾ 10-12 ਵਰ੍ਹਿਆਂ ਦੀ ਢੀਂਗਰ ਜਿਹੀ ਕੰਮੋ ਦੇ ਮੋਢਿਆਂ ਤੋਂ ਵਲਟੋਹੀ ਚੁੱਕ ਲਵੇ। ਕੰਮੋ ਉਹਦੇ ਲਾਗ ਤੁਰੀ ਜਾਵੇ। ਕੰਮੋ ਜਿਹੜੀ ਪੈਰੋਂ ਵਾਣੀ ਸੀ ਤੇ ਕੰਮੋ ਜਿਹੜੀ ਸਦਾ ਖੱਦਰ ਦੀ ਸਾਵੀ ਸੁੱਥਣ ਦੇ ਪਹੁੰਚੇ ਚੁੰਗੀ ਰੱਖਦੀ ਸੀ, ਤੇ ਕੰਮੋ ਜਿਹਦੇ ਲੀਕਾਂ ਵਾਲੇ ਝੱਗੇ ਦੇ ਮੋਢੇ ਕੋਲ ਲੱਗੀ ਹੋਈ ਟਾਕੀ ਕਦੇ ਉੱਧੜ ਜਾਂਦੀ ਸੀ, ਕਦੇ ਫਿਰ ਲੱਗ ਜਾਂਦੀ ਸੀ, ਤੇ ਕੰਮੋ ਜਿਹਦੀ ਮੈਲੀ ਚੁੰਨੀ ਦੇ ਹਮੇਸ਼ਾ ਲੰਗਾਰ ਲੱਥੇ ਰਹਿੰਦੇ ਸਨ, ਤੇ ਕੰਮੋ ਜਿਹਦੀਆਂ ਲਿੰਬਾਂ ਹਮੇਸ਼ਾ ਵਾਣ ਵਰਗੀਆਂ ਖੋਹਰੀਆਂ ਤੇ ਖਿੰਡੀਆਂ ਰਹਿੰਦੀਆਂ ਸਨ, ਤੇ ਕੰਮੋ ਜਿਸ ਨੂੰ ਹਮੇਸ਼ਾ ਭੂਰੋ ਨੇ ਦੂਰੋਂ ਹੀ ਤੱਕਿਆ ਸੀ, ਅੱਜ ਕੋਲ ਹੋ ਕੇ ਉਹਦੇ ਉਹਨਾਂ ਮੋਢਿਆਂ ਤੋਂ ਵਲਟੋਹੀ ਚੁੱਕ ਲਵੇ ਜਿਨ੍ਹਾਂ ਮੋਢਿਆਂ ਦੀਆਂ ਹੱਡੀਆਂ ਪਿੱਤਲ ਦੀ ਵਲਟੋਹੀ ਨਾਲ ਪਈਆਂ ਵੱਜਦੀਆਂ ਸਨ। ਬੜੀ ਦੇਰ ਹੋ ਗਈ ਏ। ਭਾਂਡੇ ਦੇ ਭਾਰ ਹੇਠਾਂ ਦੱਬੀ ਹੋਈ ਕੰਮੋ ਨੇ ਜਿਵੇਂ ਭੂਰੋ ਕੋਲੋਂ ਅਜੇ ਦੇਰ ਨਾ ਹੋਣ ਦਾ ਇੱਕ ਹੌਸਲਾ ਮੰਗਿਆ। ਅਜੇ ਤੇ ਦਿਨ ਵੀ ਨਹੀਂ ਫੁੱਟਿਆ, ਭੂਰੋ ਨੇ ਠਰੰਮੇ ਨਾਲ ਕਿਹਾ। ਕੁੜੀ ਨੂੰ ਖੌਰੇ ਹੌਸਲਾ ਆ ਗਿਆ। ਉਹਨੇ ਮੋਢਿਆਂ ਦਾ ਭਾਰ ਫੇਰ ਜ਼ਮੀਨ ਉੱਤੇ ਧਰ ਦਿੱਤਾ। ਵਲਟੋਹੀ ਦੇ ਮੂੰਹ ਵਿੱਚੋਂ ਬੁੱਕ ਪਾਣੀ ਛਲਕ ਕੇ ਕੰਮੋ ਦੇ ਮੋਢਿਆਂ ਉੱਤੇ ਆ ਪਿਆ।
ਘਸੀਆਂ ਹੋਈਆਂ ਲੀਕਾਂ ਵਾਲੇ ਝੱਗੇ ਨੂੰ ਤਰੌਂਕ ਕੇ ਪਾਣੀ ਨੇ ਕੰਮੋ ਦੇ ਪਿੰਡੇ ਨੂੰ ਠਾਰਿਆ। ਸਿਆਲੇ ਦੀ ਇੱਕ ਕੰਬਣੀ ਕੰਮੋ ਦੇ ਮਾਸ ਵਿੱਚ ਫਿਰ ਗਈ। ਭੂਰੋ ਥੰਮ ਗਈ। ਕੰਮੋ ਆਪਣੇ ਪੀਲੇ ਮੂੰਹ ਨਾਲ ਭੂਰੋ ਵੱਲ ਤੱਕ ਕੇ ਹੱਸ ਜਿਹਾ ਪਈ। ਘੜੀ ਕੁ ਪਹਿਲਾਂ ਕੰਮੋ ਦੇਰ ਦੇ ਡਰ ਨਾਲ ਤੇ ਭਾਂਡੇ ਦੇ ਭਾਰ ਨਾਲ ਸਹਿਮੀ ਹੋਈ ਸੀ। ਕੰਮੋ ਦੇ ਮੂੰਹ ਉੱਤੇ ਉਹ ਜੰਮਿਆ ਹੋਇਆ ਸਹਿਮ ਹੀ ਹਮੇਸ਼ਾ ਭੂਰੋ ਨੇ ਵੇਖਿਆ ਸੀ। ਉਸ ਘੜੀ ਉਹਦੇ ਚੌੜੇ ਹੋਂਠਾਂ ਉੱਤੇ ਖਿਲਰਿਆ ਹੋਇਆ ਹਾਸਾ ਭੂਰੋ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਉਸ ਕੁੜੀ ਨੂੰ ਹਾਸਾ ਹੱਸਣਾ ਹੀ ਨਾ ਆਉਂਦਾ ਹੋਵੇ ਤੇ ਉਹ ਐਵੇਂ ਆਪਣੇ ਬੁੱਲ੍ਹਾਂ ਨੂੰ ਮਰੋੜਦੀ ਪਈ ਹੋਵੇ ਜਿਵੇਂ ਕਿਸੇ ਨੂੰ ਮੂੰਹ ਚੁੰਘਾਈਦਾ ਹੈ। ਕੰਮੋ ਤੂੰ ਰੋਜ਼ ਇਸੇ ਵੇਲੇ ਆਉਂਦੀ ਹੈ? ਭੂਰੋ ਨੇ ਕੰਮੋ ਨੂੰ ਪੈਂਦੀਆਂ ਆਵਾਜ਼ਾਂ ਤੋਂ ਕੰਮੋ ਦਾ ਨਾਂ ਸੁਣਿਆ ਹੋਇਆ ਸੀ। ਅੱਜ ਕੁਝ ਦੇਰ ਹੋ ਗਈ ਲੱਗਦੀ ਹੈ, ਮੈਨੂੰ ਮਾਰ ਪਏਗੀ। ਕੰਮੋ ਨੇ ਫੇਰ ਵਲਟੋਹੀ ਨੂੰ ਹੱਥ ਪਾ ਲਿਆ ਜਿਵੇਂ ਵੇਲੇ ਤੇ ਵਕਤ ਦਾ ਨਾਂ ਉਹਦੇ ਵਾਸਤੇ ਬੜਾ ਡਰਾਉਣਾ ਸੀ। ਉਹਦਾ ਹਾਸਾ ਕੱਚੇ ਰੰਗ ਵਾਂਗਣ ਉਹਦੇ ਮੂੰਹ ਤੋਂ ਲਹਿ ਗਿਆ ਤੇ ਹੇਠੋਂ ਉਹ ਪਹਿਲਾਂ ਜੰਮਿਆ ਹੋਇਆ ਸਹਿਮ ਉਹਦੇ ਮੂੰਹ 'ਤੇ ਨਿਕਲ ਆਇਆ। ਕੰਮੋ, ਉਹ ਤੇਰੀ ਕੀ ਲੱਗਦੀ ਹੈ? ਚਾਚੀ, ਕੰਮੋ ਨੇ ਕਿਹਾ ਤੇ ਕੰਮੋ ਦੀ ਬਾਂਹ ਵਲਟੋਹੀ ਦੇ ਭਾਰ ਹੇਠਾਂ ਮੁੜਕ ਗਈ। ਖੌਰੇ ਉਹਦੇ ਭਾਰ ਨਾਲ ਕਿ ਖੌਰੇ ਚਾਚੀ ਦੇ ਹਰਫ ਨਾਲ। ਜੇ ਤੂੰ ਕਹੇਂ ਮੈਂ ਤੇਰੀ ਵਲਟੋਹੀ ਚਾਹ ਲਵਾਂ, ਭੂਰੋ ਨੇ ਕਿਹਾ, ਪਰ ਆਪਣੀ ਬਾਂਹ ਅੱਗੇ ਕੋਈ ਨਾ ਕੀਤੀ। ਉਸਨੂੰ ਚੰਗੀ ਤਰ੍ਹਾਂ ਚੇਤੇ ਸੀ ਕਿ ਸਾਰੇ ਲੋਕੀ ਜਾਣਦੇ ਨੇ ਕਿ ਉਹਦਾ ਨਾਂ ਹਮੀਦਾ ਏ, ਹਮੀਦਾ ਰਸ਼ੀਦੇ ਦੀ ਔਰਤ, ਤੇ ਕੰਮੋ ਇੱਕ ਹਿੰਦੂ ਕੁੜੀ ਏ। ਵਲਟੋਹੀ ਪਿੱਟ ਜਾਏਗੀ, ਕੰਮੋ ਨੇ ਨਿੱਝਕ ਆਖਿਆ। ਪਾਣੀ ਤੇ ਨਹੀਂ ਨਾ ਪਿੱਟਣ ਲੱਗਾ, ਮੈਂ ਪਾਣੀ ਨੂੰ ਹੱਥ ਨਹੀਂ ਲਾਂਦੀ, ਜਾ ਕੇ ਬਾਹਰੋਂ ਵਲਟੋਹੀ ਮਾਂਜ ਲਵੀਂ, ਭੂਰੋ ਕਹਿੰਦੀ ਹੱਸ ਪਈ। ਕੰਮੋ ਵੀ ਜਿਵੇਂ ਹੱਸ ਪਈ, ਪਰ ਕੰਮੋ ਨੇ ਵਲਟੋਹੀ ਚੁੱਕੀ ਰੱਖੀ। ਦੋਵੇਂ ਮਸਾਂ ਗੇਣਵੇਂ ਕਦਮ ਹੀ ਗਈਆਂ ਸਨ, ਕੰਮੋ ਦਾ ਪੈਰ ਦੂਰਾ ਜਾ ਪਿਆ। ਭੂਰੋ ਨੇ ਡਿੱਗਦੀ ਵਲਟੋਹੀ ਫੜ ਲਈ, ਪਰ ਕੰਮੋ ਰੋੜਾਂ ਉੱਤੇ ਢਹਿ ਪਈ। ਉਸਦਾ ਪੈਰ ਮਚਕੋੜਿਆ ਗਿਆ। ਭੂਰੋ ਨੇ ਵਲਟੋਹੀ ਧਰ ਕੇ ਕੰਮੋ ਦਾ ਪੈਰ ਨੱਪਿਆ, ਹੱਥ ਦੀ ਤਲੀ ਨਾਲ ਉਸਦੇ ਗਿੱਟੇ ਕੋਲੋਂ ਪੈਰ ਨੂੰ ਮਲਿਆ। ਲੰਘੇ ਵਾਹ ਕੰਮੋ ਉੱਠਣ ਜੋਗੀ ਹੋ ਗਈ। ਭੂਰੋ ਵਲਟੋਹੀ ਚੁੱਕ ਕੇ ਉਹਦੇ ਨਾਲ ਨਾਲ ਤੁਰਦੀ ਗਈ। ਮਾਂ ਨਹੀਂ, ਕੰਮੋ ਦਾ ਰੋਣ ਨਿਕਲ ਗਿਆ। ਭੂਰੋ ਨੂੰ ਇਵੇਂ ਲੱਗਾ ਜਿਵੇਂ ਕੰਮੋ ਆਪਣੇ ਸਾਰੇ ਦੁੱਖਾਂ ਦੇ ਉਲਾਂਭੇ ਆਪਣੀ ਮੋਈ ਹੋਈ ਮਾਂ ਨੂੰ ਪਈ ਦਿੰਦੀ ਹੋਵੇ। ਜੰਮ ਸਾੜ ਕੇ ਸਾਡੇ ਜੋਗੀ ਧਰ ਗਏ ਨੇ, ਭੂਰੋ ਨੇ ਕਈ ਵਾਰ ਕੰਮੋ ਦੀ ਚਾਚੀ ਨੂੰ ਕਹਿੰਦਿਆਂ ਸੁਣਿਆ ਸੀ। ਕੰਮੋ ਦੀ ਨਾ ਮਾਂ ਸੀ ਨਾ ਪਿਓ। ਪਿਓ ਤੇ ਖੌਰੇ ਕੰਮੋ ਦਾ ਜਿਉਂਦਾ ਸੀ, ਪਰ ਕਹਿੰਦੇ ਸਨ ਕਿ ਉਹਨੇ ਸ਼ਹਿਰ ਵਿੱਚ ਕੋਈ ਜਨਾਨੀ ਰੱਖੀ ਹੋਈ ਸੀ ਜਿਹੜੀ ਕੰਮੋ ਨੂੰ ਮੱਥੇ ਨਹੀਂ ਸੀ ਲਾਉਂਦੀ, ਤੇ ਇਸੇ ਲਈ ਕੰਮੋ ਦਾ ਪਿਓ ਵੀ ਕੰਮੋ ਨੂੰ ਮੱਥੇ ਨਹੀਂ ਸੀ ਲਾਉਂਦਾ। ਭੂਰੋ ਸੋਚੀ ਗਈ, ਮਾਵਾਂ ਮਰ ਜਾਣ ਤਾਂ ਪਿਓ ਵੀ ਮਤਰਾਏ ਹੋ ਜਾਂਦੇ ਨੇ। ਸੋਚਦੀ ਆਪਣੀਆਂ ਸੋਚਾਂ ਵਿੱਚ ਲਹਿ ਗਈ। ਮਾਵਾਂ ਜਿਉਂਦੀਆਂ ਹੋਣ ਤੇ ਤਾਂ ਵੀ ਪਿਓ ਮਤਰੇਈ ਹੋ ਜਾਂਦੇ ਨੇ, ਮਾਵਾਂ ਵੀ ਮਤਰੇਈਆਂ ਹੋ ਜਾਂਦੀਆਂ ਨੇ। ਪਿੰਡ ਦਾ ਮੂੰਹ ਸਾਫ਼ ਦਿਸਣ ਲੱਗ ਪਿਆ ਸੀ। ਚਾਨਣਾ ਵੀ ਉੱਚਾ ਹੋ ਗਿਆ ਸੀ ਤੇ ਉਹਨਾਂ ਦੀ ਗਲੀ ਵਾਲਾ ਮੋੜ ਵੀ ਨੇੜੇ ਆ ਗਿਆ ਸੀ। ਨਾਲੇ ਦੋਹਾਂ ਨੂੰ ਡਰ ਸੀ ਭੂਰੋ ਨੂੰ ਵਲਟੋਹੀ ਚੁੱਕਿਆ ਕੋਈ ਤੱਕ ਲਏਗਾ। ਕੰਮੋ ਨੇ ਥਿੜਕਦੇ ਪੈਰਾਂ ਨਾਲ ਵਲਟੋਹੀ ਸੰਭਾਲੀ। ਭੂਰੋ ਨੇ ਕਾਹਲੇ ਕਦਮ ਪੁੱਟੇ ਤੇ ਕੰਮੋ ਨਾਲੋਂ ਨਿਖੜ ਕੇ ਗਲੀ ਵੱਲ ਹੋ ਗਈ। ਉਸੇ ਦੁਪਹਿਰ ਨੂੰ ਮੁੰਡਾ ਖੇੜੇ ਪਿਆ ਹੋਇਆ ਸੀ ਤੇ ਭੂਰੋ ਆਪਣੇ ਮੁੰਡੇ ਨੂੰ ਵਰਾਂਦੀ ਪਈ ਸੀ। ਜਦੋਂ ਕੰਮੋ ਉਹਦਾ ਬੂਹਾ ਧੱਕ ਕੇ ਉਹਦੇ ਘਰ ਆਈ, ਭੂਰੋ ਨੇ ਅਗਾਂਹ ਹੋ ਕੇ ਕੰਮੋ ਨੂੰ ਆਪਣੇ ਪਾਸੇ ਨਾਲ ਘੁੱਟ ਲਿਆ, ਉਸਨੂੰ ਜਾਪਿਆ। ਉਹਦੇ ਮੁੰਡੇ ਨਾਲੋਂ ਵੀ ਬਹੁਤੇ ਕੰਮੋ ਉਹਦੇ ਵਰਾਣ ਜੋਗੀ ਸੀ। ਕੰਮੋ ਜਿਹਦੇ ਸੁੱਕੇ ਅੱਥਰੂਆਂ ਨੂੰ ਕੋਈ ਨਹੀਂ ਸੀ ਝੱਲਦਾ। ਭੂਰੋ ਦੀ ਬਾਂਹ ਵਿੱਚ ਕੰਮੋ ਦੇ ਅੱਥਰੂ ਢਹਿ ਪਏ। ਭੂਰੋ ਦਾ ਇਹੋ ਹੀ ਜੀ ਕਰੇ ਜਿਵੇਂ ਉਹ ਜਾਵੇਦ ਦੀ ਮਾਂ ਏ ਤਿਵੇਂ ਹੀ ਕੰਮੋ ਦੀ ਮਾਂ ਬਣ ਜਾਵੇ। ਕੰਮੋ ਅੜੀਆਂ ਭਰੇ, ਕੰਮੋ ਖਹਿੜੇ ਪਵੇ ਤੇ ਕੰਮੋ ਨੂੰ ਚੁੱਕ ਵਰਾਵੇ। ਉਹ ਕੰਮੋ ਨੂੰ ਲੈ ਕੇ ਫਿਰੇ, ਕੰਮੋ ਨੂੰ ਚੁੰਮ ਥੱਕੇ। ਉਹ ਜਾਵੇਦ ਦੀ ਮਾਂ ਬਣ ਜਾਵੇ। ਉਹ ਇੱਕ ਚੰਗੀ ਧੀ ਨਹੀਂ ਸੀ ਬਣ ਸਕੀ, ਉਹ ਇੱਕ ਚੰਗੀ ਮਾਂ ਬਣ ਜਾਵੇ। ਕੰਮੋ ਹਿੰਦੂ ਸੀ ਤੇ ਭੂਰੋ ਇੱਕ ਮੁਸਲਮਾਨੀ ਸੀ, ਭਾਵੇਂ ਅਜੇ ਤੱਕ ਉਹ ਆਪਣੇ ਆਪ ਨੂੰ ਭੂਰੋ ਹੀ ਸੋਚਦੀ ਸੀ। ਕੰਮੋ ਨੇ ਭੂਰੋ ਦੇ ਘਰੋਂ ਕੁਝ ਖਾਣਾ ਨਹੀਂ ਸੀ। ਭੂਰੋ ਦਾ ਜੀ ਕਰਦਾ ਸੀ ਉਹ ਕੰਮੋ ਨੂੰ ਗਰਾਹੀਆਂ ਦੇਵੇ, ਉਹ ਕੰਮੋ ਨੂੰ ਦੁੱਧ ਦਾ ਕਟੋਰਾ ਪਿਆਵੇ। ਭੂਰੋ ਨੇ ਫਿਰ ਕੰਮੋ ਦਾ ਪੈਰ ਮਲਿਆ, ਹੱਥਾਂ ਦੀਆਂ ਤਲੀਆਂ ਨਾਲ ਤੱਤਾ ਘਿਓ ਚੱਸਿਆ, ਰੂੰ ਦੇ ਲੋਗੜ ਨਾਲ ਸੇਕ ਦਿੱਤਾ। ਹੁਣ ਕੰਮੋ ਕਾਹਲੀ ਪੈ ਗਈ। ਉਹਦੀ ਚਾਚੀ ਦਾ ਲੰਬਾ ਝਾੜੂ ਉਹਦੀਆਂ ਅੱਖਾਂ ਵਿੱਚ ਸਲਾਈਆਂ ਵਾਂਗ ਫਿਰਦਾ ਪਿਆ ਸੀ। ਕੰਮੋ ਤੁਲਾਈ ਨੰਗੰਦਣ ਵਾਲੀ ਸੂਈ ਲੈਣ ਦੇ ਬਹਾਨੇ ਆਈ ਸੀ। ਭੂਰੋ ਨੇ ਕੰਮੋ ਨੂੰ ਬਦਾਮਾਂ ਵਾਲਾ ਗੁੜ ਖਵਾਇਆ ਤੇ ਤੁਲਾਈ ਨੰਗੰਦਣ ਵਾਲੀ ਸੂਈ ਕੱਢ ਕੇ ਦਿੱਤੀ। ਸਿਆਲਾ ਪੈਰੋਂ ਪੈਰ ਉਤਰਦਾ ਆਉਂਦਾ ਸੀ। ਲੋਕਾਂ ਦੇ ਪਿੰਡਿਆਂ ਦੁਆਲੇ ਕੱਪੜੇ ਹੁਣ ਮੋਟੇ ਹੋ ਗਏ ਸਨ। ਲੋਕਾਂ ਨੇ ਰੂੰ ਭਰਵਾ ਕੇ ਕਾਲੀ ਛੀਟ ਦੀਆਂ ਫਤੂਹੀਆਂ ਬਣਵਾਈਆਂ ਸਨ। ਲੋਕਾਂ ਨੇ ਮੋਟੇ ਖੇਸਾਂ ਦੀਆਂ ਬੁੱਕਲਾਂ ਵਿੱਚ ਆਪਣੇ ਮੋਢਿਆਂ ਨੂੰ ਲਪੇਟ ਲਿਆ ਸੀ। ਕੰਮੋ ਆਪਣੀ ਉਮਰ ਦੇ ਵਰ੍ਹਿਆਂ ਨੂੰ ਖਾਂਦੀ ਜਾਂਦੀ ਸੀ। ਨਾ ਕੰਮੋ ਦੇ ਪਿੰਡੇ ਉੱਤੇ ਜਵਾਨੀ ਚੜ੍ਹਦੀ ਸੀ, ਨਾ ਕੰਮੋ ਦੇ ਪਿੰਡੇ ਉੱਤੇ ਕੱਪੜੇ ਵੱਟਦੇ ਸਨ। ਕੰਮੋ ਦੇ ਵਾਹਣੇ ਪੈਣ ਹੁਣ ਠੁਰਕਣ ਲੱਗ ਪਏ ਸਨ। ਭੂਰੋ ਨੇ ਕੰਮੋ ਲਈ ਇੱਕ ਨਵੀਂ ਜੁੱਤੀ ਬਣਵਾਈ, ਪਰ ਕੰਮੋ ਦੇ ਪੈਰਾਂ ਵਿੱਚ ਉਸ ਜੁੱਤੀ ਦਾ ਪੈ ਜਾਣਾ ਸੌਖਾ ਨਹੀਂ ਸੀ। ਸੋਚ ਕੇ ਇਹੋ ਗੱਲ ਬਣ ਪਈ। ਕੰਮੋ ਨੇ ਉਹ ਜੁੱਤੀ ਪਾ ਲਈ ਤੇ ਚਾਚੀ ਨੂੰ ਆਖਿਆ, ਸਾਹਮਣੇ ਕਮਾਦ ਵਾਲੇ ਖੇਤ ਵਿੱਚੋਂ ਪਈ ਹੋਈ ਲੱਭੀ ਏ।
ਚਾਚੀ ਮੰਨੇ ਤੇ ਨਾ ਪਈ। ਕਿਹੜੀ ਇਹ ਅਜਿਹੀ ਪਿੰਡ ਵਿੱਚ ਜਿਹੜੀ ਆਪਣੀ ਨਵੀਂ ਜੁੱਤੀ ਇਉਂ ਖੜਾ ਆਵੇ, ਪਰ ਚੁੱਪ ਕਰ ਰਹੀ। ਕੰਮੋਂ ਦੇ ਪੈਰੀਂ ਜੁੱਤੀ ਪਈ ਰਹੀ। ਪਰ ਨਵੀਆਂ ਚੀਜ਼ਾਂ ਰੋਜ਼-ਰੋਜ਼ ਤੇ ਨਹੀਂ ਕਿਸੇ ਨੂੰ ਲੱਭ ਸਕਦੀਆਂ। ਭੂਰੋ ਕੰਮੋਂ ਦੀਆਂ ਠੁਰਕਦੀਆਂ ਹੱਡੀਆਂ ਨੂੰ ਤੱਕਦੀ ਰਹੀ। ਸਿਰਫ ਸਵੇਰ ਦਿਆਂ ਹਨੇਰਿਆਂ ਨੂੰ ਪਤਾ ਸੀ ਕਿ ਭੂਰੋ ਰੋਜ਼ ਕੰਮੋਂ ਦੀ ਇੱਕ ਅੱਧੀ ਵਲਟੋਹੀ ਚੁੱਕ ਕੇ ਕੰਮੋਂ ਨੂੰ ਸਾਹ ਕਢਾਉਂਦੀ। ਕੰਮੋਂ ਇੱਕ ਅੱਧਾ ਫੇਰਾ ਭੂਰੋ ਦੇ ਘਰ ਵੀ ਲਾਉਂਦੀ। ਕਦੇ ਵੇਲਣੇ ਵਿੱਚ ਕਪਾਹ ਵੇਲ ਕੱਢਦੀ, ਕਦੀ ਚੱਕੀ ਵਿੱਚ ਛੋਲੇ ਦਲ ਲੈਂਦੀ, ਕਦੇ ਚੱਟੂ ਵਿੱਚ ਮਸਾਲਾ ਪੀਹ ਲੈਂਦੀ। ਭੂਰੋ ਉਹਦਾ ਹੱਥ ਵਟਾਉਂਦੀ। ਚਾਚੀ ਦਾ ਸਰਬਗੱਤਾ ਕੰਮ ਹੋ ਜਾਂਦਾ। ਨਿੱਕਾ ਜਿਹਾ ਜਾਵੇਦ ਕੰਮੋਂ ਨਾਲ ਹਿੱਲ ਗਿਆ ਸੀ। ਕਦੇ ਕੰਮੋਂ ਨਾ ਆਉਂਦੀ ਤਾਂ ਭੂਰੋ ਉਹਨੂੰ ਨਿੱਕੇ ਮੁੰਡੇ ਦਾ ਉਲਾਂਭਾ ਦੇਂਦੀ। ਕੰਮੋਂ ਲੱਗੇ ਦਾ ਕਦੇ ਘਸਾਉਂਦੀ ਨਹੀਂ ਸੀ। ਹੁਣ ਭੂਰੋ ਤੇ ਕੰਮੋਂ ਮਾਵਾਂ ਧੀਆਂ ਵਾਂਗਣ ਇੱਕ ਦੂਜੀ ਨਾਲ ਭਿੜ ਲੈਂਦੀਆਂ ਤੇ ਦੋ ਸਹੇਲੀਆਂ ਵਾਂਗਰ ਇੱਕ ਦੂਜੀ ਨਾਲ ਚੰਬੜ ਬਹਿੰਦੀਆਂ। ਕਈ ਵਾਰ ਭੂਰੋ ਦਾ ਜੀਅ ਕਰਦਾ ਉਹ ਕੰਮੋਂ ਲਈ ਕੁਝ ਬਣਾਵੇ। ਕੰਮੋਂ ਦੇ ਸੁੱਕੇ ਢੀਂਗਰ ਅੰਗਾਂ ਵਿੱਚ ਹੁਣ ਇੱਕ ਨਿੱਕਾ ਜਿਹਾ ਉਭਾਰ ਆਉਣ ਲੱਗ ਪਿਆ ਸੀ। ਕੰਮੋਂ ਦੀਆਂ ਪਿਚਕੀਆਂ ਹੋਈਆਂ ਗੱਲਾਂ ਉੱਤੇ ਇੱਕ ਫੇਰ ਆ ਗਿਆ ਸੀ। ਭੂਰੋ ਦੇ ਘਰ ਆ ਕੇ ਕੰਮੋਂ ਆਪਣਾ ਸਿਰ ਵਾਹੁੰਦੀ। ਭੂਰੋ ਥਿੰਦ ਦੇ ਹੱਥ ਲਾ ਕੇ ਕੰਮੋਂ ਦੀਆਂ ਮੇਢੀਆਂ ਕਰਦੀ। ਇੱਕ ਦਿਹਾੜੇ ਸਵੇਰ ਦੇ ਮੂੰਹ ਹਨੇਰਿਆਂ ਵਿੱਚ ਕੰਮੋਂ ਭੂਰੋ ਨੂੰ ਫੜ ਕੇ ਰੋਵੇ ਹੀ ਰੋਵੇ। ਭੂਰੋ ਨੇ ਨੀਝ ਲਾ ਕੇ ਤੱਕਿਆ। ਕੰਮੋਂ ਗੰਨੇ ਦੀ ਛਿੱਲੜ ਵਾਂਗਣ ਪੀਤੀ ਹੋਈ ਸੀ। ਭੂਰੋ ਨੇ ਬੜਾ ਕਲੇਜੇ ਨਾਲ ਲਾਇਆ, ਮੱਥਾ ਚੁੰਮਿਆ, ਪਰ ਕੰਮੋਂ ਸੀ ਕਿ ਉਹਨੂੰ ਰੋਂਦਿਆਂ ਸਾਹ ਨਹੀਂ ਸੀ ਆਉਂਦਾ। ਉਸਦੀ ਰੋ ਕੇ ਚੁੰਨੀ ਭਿੱਜ ਹੋਈ ਸੀ। ਉਸਦੇ ਰੋ ਕੇ ਹੱਥ ਭਿੱਜੇ ਹੋਏ ਸਨ। ਮੇਰੀ ਚਾਚੀ ਕਹਿੰਦੀ ਹੈ, ਜੇ ਤੂੰ ਹੁਣ ਉਹਦੇ ਘਰ ਗਈ ਤਾਂ ਮੈਂ ਤੇਰਾ ਸੀਰਮਾ ਪੀ ਛੱਡਾਂਗੀ। ਅਖੀਰ ਕੰਮੋਂ ਨੇ ਕਿਹਾ ਤੇ ਭੂਰੋ ਦੀ ਛਾਤੀ ਨਾਲ ਸਿਰ ਲਾ ਕੇ ਰੱਜ ਕੇ ਫਿੱਸੀ। ਜਿਵੇਂ ਭੂਰੋ ਇੱਕੋ ਇੱਕ ਉਹਦਾ ਆਸਰਾ ਸੀ ਤੇ ਕੰਮੋਂ ਨੂੰ ਕੋਈ ਲੱਤਾਂ ਤੋਂ ਧਰੂ ਕੇ ਪਿਆ ਖਿੱਚਦਾ ਸੀ। ਪਰ ਕਿਉਂ? ਮੈਂ ਕੀ ਕੀਤਾ ਹੈ? ਭੂਰੋ ਨੇ ਰਹਿ ਕੇ ਪੁੱਛਿਆ। ਚਾਚੀ ਕਹਿੰਦੀ ਹੈ, ਸੁਣਿਆ ਏ ਉਹ ਤਾਂ ਉੱਦਲ ਕੇ ਆਈ ਹੋਈ ਹੈ, ਤੂੰ ਵੀ ਉਸੇ ਤਰ੍ਹਾਂ ਉੱਦਲ ਕੇ ਜਾਵੇਂਗੀ। ਕੰਮੋਂ ਨੇ ਰੋਣ ਠੱਲ ਕੇ ਆਖਿਆ। ਸਵੇਰ ਦਾ ਚਾਨਣ ਚਿੱਟਾ ਹੁੰਦਾ ਜਾਂਦਾ ਸੀ। ਭੂਰੋ ਟੁੱਟੀ ਹੋਈ ਪੂਣੀ ਵਾਂਗਣ ਹੋ ਗਈ। ਝੂਠ ਵਰਗਾ ਸੱਚ। ਭੂਰੋ ਦੇ ਮਨ ਨੂੰ ਉਤੋੜਤੀ ਦੀਆਂ ਸੱਟਾਂ ਲੱਗਦੀਆਂ ਰਹਿੰਦੀਆਂ ਸਨ ਤੇ ਉਸਦਾ ਦਿਲ ਦਿਮਾਗ ਘੱਟ ਤੋਂ ਘੱਟ 10 ਵਰ੍ਹੇ ਵੱਡਾ ਹੋ ਗਿਆ ਸੀ। ਭੂਰੋ ਦੀ ਉਮਰ 20 ਨੂੰ ਵੀ ਨਹੀਂ ਸੀ ਟੱਪੀ, ਪਰ ਉਸ ਨੂੰ ਜੋ ਕੁਝ ਉਮਰ ਨਹੀਂ ਸੀ ਸਿਖਾ ਸਕਦੀ, ਉਸ ਨੂੰ ਉਸਦੇ ਜੀਵਨ ਦੀਆਂ ਸੱਟਾਂ ਨੇ ਉਹ ਕੁਝ ਸਿਖਾ ਦਿੱਤਾ। ਇੱਕ ਸਿਆਣੇ ਵਿਚਾਰਵਾਨ ਵਾਕਰ ਭੂਰੋ ਗਹਿਰੀ ਗੰਭੀਰ ਹੋ ਗਈ ਸੀ। ਉਸਦਾ ਮਨ ਬੜਾ ਤਿੱਖਾ ਸੋਚਦਾ ਸੀ। ਕਈ ਕੁਝ ਸੋਚਦਾ ਸੀ, ਪਰ ਉਸ ਨੂੰ ਕਹਿਣਾ ਨਹੀਂ ਸੀ ਆਉਂਦਾ। ਉਸਦੇ ਸਾਰੇ ਵਲਵਲੇ ਪਾਣੀ ਦੀ ਟੱਕਰ ਵਿੱਚੋਂ ਬਣਦੀ ਝੱਗ ਵਾਂਗਰ ਉੱਠਦੇ ਤੇ ਫਿਰ ਪਾਣੀ ਦੇ ਵਿੱਚ ਸਮੋ ਜਾਂਦੇ। ਕਦੇ ਕਦਾਈ ਭੂਰੋ ਰਹੀਮੇ ਹੋਰਾਂ ਦੇ ਘਰ ਉਹਦੀਆਂ ਤੀਵੀਆਂ ਕੋਲ ਜਾਂਦੀ ਹੁੰਦੀ ਸੀ। ਉਹਨਾਂ ਦੇ ਗੁਆਂਢ ਇੱਕ ਜਵਾਨ ਜਿਹੀ ਕੁੜੀ ਦਾ ਪੀਲਾ ਮੂੰਹ ਉਸ ਨੂੰ ਬੜਾ ਖਿੱਚਦਾ ਹੁੰਦਾ ਸੀ। ਭੂਰੋ ਕਈ ਵਾਰ ਔੜਦੀ ਸੀ, ਉਹਨੂੰ ਬੁਲਾ ਲਵੇ। ਖੌਰੇ ਕਿਸੇ ਦੁਖੀਏ ਨੂੰ ਦੁਖੀਏ ਦੀ ਸਾਰ ਹੁੰਦੀ ਹੈ। ਕੁੜੀ ਦੇ ਪੀਲੇ ਮੂੰਹ ਉੱਤੇ ਬੜੀਆਂ ਲੱਥੀਆਂ ਹੋਈਆਂ ਅੱਖਾਂ ਸਨ ਤੇ ਉਹ ਵੀ ਭੂਰੋ ਬੰਨੀ ਕੁਝ ਇਸ ਤਰ੍ਹਾਂ ਉੱਲਰ ਪੈਂਦੀਆਂ ਸਨ ਜਿਵੇਂ ਉਹਨਾਂ ਨੂੰ ਵੀ ਭੂਰੋ ਦੀ ਲੋੜ ਸੀ। ਹੁੰਦਿਆਂ ਭੂਰੋ ਨੂੰ ਪਤਾ ਲੱਗਾ ਪਿਛਲੇ ਤੋਂ ਪਿਛਲੇ ਸਾਲ ਇਸ ਕੁੜੀ ਦਾ ਵਿਆਹ ਹੋਇਆ ਸੀ। ਕੋਈ ਕਹਿੰਦਾ ਸੀ ਉਸ ਨੂੰ ਜਿੰਨ ਭੂਤ ਦੀ ਪਕੜ ਹੋ ਗਈ ਸੀ, ਕੋਈ ਕਹਿੰਦਾ ਸੀ ਉਸ ਨੂੰ ਕੋਈ ਅੰਦਰੂਨੀ ਬਿਮਾਰੀ ਲੱਗ ਗਈ ਸੀ। ਪਤਾ ਨਹੀਂ ਉਸ ਨੂੰ ਕੀ ਵਰਤਿਆ ਸੀ, ਪਰ ਗੰਡੇ ਦੀ ਭੂਕ ਵਾਂਗਣ ਉਸ ਕੁੜੀ ਦਾ ਪਿੰਡਾ ਹੋ ਗਿਆ ਸੀ। ਵਸਾਰ ਦੀ ਗੰਢੀ ਵਾਂਗਣ ਉਸ ਕੁੜੀ ਦਾ ਮੂੰਹ ਹੋ ਗਿਆ ਸੀ। ਭੂਰੋ ਨੇ ਲੰਘਦਿਆਂ ਜਾਂਦਿਆਂ ਕੁੜੀ ਨਾਲ ਵਾਕਫੀ ਕਰ ਲਈ ਸੀ ਤੇ ਅੱਗੋਂ ਇਹ ਵਾਕਫੀ ਕੁੜੀ ਦੀ ਮਾਂ ਦੇ ਰਾਹੀਂ ਆਪਣੇ ਖੇਸ ਉਣਵਾ ਕੇ ਵਧਾ ਲਈ ਸੀ। ਕੁੜੀ ਨੂੰ ਸਾਰੇ ਤਾਰੋ ਸੱਦਦੇ ਸਨ। ਥੋੜ੍ਹੇ ਜਿਹੇ ਦਿਹਾੜਿਆਂ ਵਿੱਚ ਭੂਰੋ ਨੇ ਸੁਣਿਆ ਤਾਰੋ ਨੂੰ ਕਈ ਵਾਰ ਗਸ਼ਾਂ ਵੀ ਪੈ ਜਾਂਦੀਆਂ ਸਨ। ਉਹਨਾਂ ਦਿਨਾਂ ਵਿੱਚ ਤਾਰੋ ਪੇਕੇ ਆਈ ਹੋਈ ਸੀ ਤੇ ਹੁਣ ਉਹਨੇ ਆਪਣੇ ਸਹੁਰੇ ਤੁਰ ਜਾਣਾ ਸੀ। ਭੂਰੋ ਨੇ ਸੁਣਿਆ ਹਰ ਵਾਰ ਤਾਰੋ ਨੂੰ ਸਹੁਰੇ ਜਾਣ ਲੱਗਿਆਂ ਇਸੇ ਤਰ੍ਹਾਂ ਹੋ ਜਾਂਦਾ ਸੀ। ਜਿਤਨੀ ਵਾਰ ਉਹ ਸਹੁਰਿਆਂ ਤੋਂ ਪਰਤ ਕੇ ਪੇਕੇ ਆਉਂਦੀ ਸੀ, ਹਰ ਵਾਰ ਉਹਦਾ ਮਾਸ ਅੱਗੇ ਨਾਲੋਂ ਵੱਧ ਸੁੱਕਾ ਹੋਇਆ ਹੁੰਦਾ ਸੀ। ਹਰ ਵਾਰ ਉਹਦੀਆਂ ਹੱਡੀਆਂ ਅੱਗੇ ਨਾਲੋਂ ਵੱਧ ਨਿਕਲੀਆਂ ਹੋਈਆਂ ਹੁੰਦੀਆਂ ਸਨ। ਦਿਲ ਹੀ ਦਿਲ ਵਿੱਚ ਸਾਰੇ ਵੇਖਣ ਚਾਖਣ ਵਾਲੇ ਸਮਝਦੇ ਸਨ ਭਈ ਜਿਵੇਂ 2-3 ਫੇਰਿਆਂ ਦੀ ਹੀ ਹੋਰ ਗੱਲ ਹੈ। ਫਿਰ ਹੋਰ ਸੁੱਕ ਜਾਣ ਵਾਸਤੇ ਉਹਦੇ ਪਿੰਡੇ ਉੱਤੇ ਮਾਸ ਰਹਿਣਾ ਹੀ ਨਹੀਂ, ਹੋਰ ਟੁੱਟਣ ਵਾਸਤੇ ਉਹਦੀਆਂ ਹੱਡੀਆਂ ਵਿੱਚ ਜਿੰਦ ਹੀ ਨਹੀਂ ਬਚਣੀ। ਪਰ ਮੂੰਹੋਂ ਕੋਈ ਕੁਝ ਕਹਿੰਦਾ ਨਹੀਂ ਸੀ। ਨਾ ਲੈ ਕੇ ਜਾਣ ਵਾਲੇ ਸਹੁਰੇ ਕੁਝ ਆਉਂਦੇ ਸਨ, ਨਾ ਭੇਜ ਦੇਣ ਵਾਲੇ ਪੇਕੇ ਕੁਝ ਬੋਲਦੇ ਸਨ। ਇੱਕ ਦਿਹਾੜੇ ਤਾਰੋ ਕੱਲੀ ਕਾਰੀ ਸੀ। ਭੂਰੋ ਉਹਦੇ ਕੋਲ ਬਹਿ ਗਈ। ਅੱਗੇ ਵੀ ਕਈ ਵਾਰ ਨਿੱਕੀ ਪੁੱਛਤਾਛ ਕਰਦੀ ਹੁੰਦੀ ਸੀ। ਅੱਜ ਉਹਦੇ ਨਾਲ ਗੱਲੀਂ ਪੈ ਗਈ। ਤਾਰੋ, ਕੋਈ ਸਿਆਣਾ ਤੇ ਦੱਸਦਾ ਹੋਵੇਗਾ ਤੈਨੂੰ ਕੀ ਔਰ ਹੈ? ਕੁਝ ਵੀ ਨਹੀਂ। ਕਿਸੇ ਤੇ ਬਾਂਹ ਵੇਖੀ ਹੋਵੇਗੀ। ਵਰਕਾਂ ਵਾਲੇ ਮੁਰੱਬੇ ਤੇ ਅਰਕਾਂ ਦੀਆਂ ਬੋਤਲਾਂ ਪੀ ਕੇ ਥੱਕ ਗਈ ਹਾਂ। ਤਾਰੋ, ਕੁਝ ਤੇ ਦੱਸ, ਕਿਉਂ ਆਪਣੀ ਜਾਨ ਨੂੰ ਰੋਗ ਲਾ ਲਿਆ ਏ? ਸਗੋਂ ਧਰਤੀ ਦਾ ਭਾਰ ਹੌਲਾ ਹੋ ਜਾਏਗਾ ਭੈਣ, ਕਿਉਂ ਚਿੰਤਾ ਕਰਨੀ ਏ? ਧਰਤੀ ਉੱਤੇ ਭਾਰ ਤੇ ਖੌਰੇ ਕਿੰਨਾ ਕੁ ਪਿਆ ਹੋਇਆ ਏ। ਤੇਰੇ ਨਾਲ ਕੀ ਹੌਲਾ ਹੋਣਾ ਏ? ਮਾਂ ਨੂੰ ਤੇ ਪੁੱਛ ਕੇ ਵੇਖ, ਜਿਹਨੇ ਵਕਤਾਂ ਨਾਲ ਪਾਲਿਆ ਹੋਵੇਗਾ।
ਤਾਰੋ ਨੇ ਇੱਕ ਬੇਪਰਵਾਹੀ ਨਾਲ ਆਖਿਆ। ਆਪੇ 4 ਦਿਨ ਰੋਜ਼ ਧੋ ਕੇ ਚੁੱਪ ਕਰ ਰਹੇਗੀ, ਹੁਣ ਕਿਹੜਾ ਉਹਦੀ ਜਾਨ ਸੌਖੀ ਹੈ, ਤਾਰੋ ਨੇ ਹੀ ਫੇਰ ਆਖਿਆ। ਪਰ ਐਡੀ ਗੱਲ ਕੀ ਹੋ ਗਈ ਹੈ, ਮਾਂ ਨੂੰ ਆਖ ਅਜੇ 4 ਦਿਨ ਹੋਰ ਨਾ ਟੋਰੇ, ਫੇਰ ਕੀ ਫਰਕ ਪੈ ਜਾਏਗਾ, ਜਿਹੀ ਇੱਥੇ ਹਾਂ ਤੇ ਹੀ ਉੱਥੇ ਹਾਂ। ਹਾਂ, ਧੀਆਂ ਨੂੰ ਕੋਈ ਕਿੰਨਾ ਕੁ ਚਿਰ ਰੱਖ ਸਕਦਾ ਏ, ਧੀਆਂ ਹੂੰ। ਤੇ ਤਾਰੋ ਇੱਕ ਵਾਰ ਬੁੜਬੁੜਾ ਕੇ ਚੁੱਪ ਕਰ ਗਈ। ਤਾਰੋ ਦੇ ਅੰਦਰ ਪਤਾ ਨਹੀਂ ਕੀ ਵਲੇਟ ਪਿਆ ਸੀ, ਤਾਰੋ ਦਾ ਪਤਾ ਨਹੀਂ ਕੀ ਕਹਿਣ ਨੂੰ ਜੀ ਕੀਤਾ ਸੀ। ਫਿਰ ਖੌਰੇ ਤਾਰੋ ਤੋਂ ਕਹਿਣਾ ਹੋਇਆ। ਧੀਆਂ ਦਾ ਕੀ ਹੈ, ਮਾਪੇ ਜਿਹਦੇ ਹੱਥ ਮਰਜ਼ੀ ਹੈ ਉਹਦੇ ਗਲ ਦੀ ਰੱਸੀ ਫੜਾ ਦੇਣ। ਤਾਰੋ ਨੇ ਆਪੇ ਹੀ ਫਿਰ ਠਹਿਰ ਕੇ ਆਖਿਆ। ਉੱਥੋਂ ਦਾ ਪਾਣੀ ਚੰਗਾ ਏ, ਭੂਰੋ ਨੇ ਫਿਰ ਪੁੱਛਿਆ। ਨਾ ਵੀ ਚੰਗਾ ਹੋਵੇ ਤਾਂ ਵੀ ਚੰਗਾ ਏ, ਤਾਰੋ ਨੇ ਜਵਾਬ ਦਿੱਤਾ। ਖੌਰੇ ਪਾਣੀ ਨਾ ਮਾਫਕਾ ਆਇਆ ਹੋਵੇ, ਭੂਰੋ ਨੇ ਗੱਲ ਨੂੰ ਚਲਾਈ ਰੱਖਣ ਵਾਸਤੇ ਕਹਿ ਦਿੱਤਾ। ਧੀਆਂ ਨੂੰ ਹਮੇਸ਼ਾ ਪਾਣੀ ਮਾਫਕਾਉਂਦੇ ਨੇ, ਤਾਰੋ ਨੇ ਕੁਝ ਇਸ ਤਰ੍ਹਾਂ ਆਖਿਆ। ਭੂਰੋ ਉਹਦੇ ਮੂੰਹ ਵੱਲ ਤੱਕਣ ਲੱਗ ਪਈ। ਤਾਰੋ, ਮੈਂ ਤੇਰੀ ਆਪਣੀ ਆ, ਕੁਝ ਦੱਸਦੀ ਕਿਉਂ ਨਹੀਂ, ਭੂਰੋ ਨੇ ਇੰਝ ਆਪਣਾਤ ਨਾਲ ਕਿਹਾ। ਤਾਰੋ ਦਾ ਜੀ ਖੁੱਲ੍ਹ ਗਿਆ। ਭੈਣ ਮੇਰੀਏ, ਕੀ ਮੈਂ ਦੱਸਣਾ ਏ, ਧੀਆਂ ਨੂੰ ਕੁਝ ਦੱਸਣ ਜੋਗੀ ਜ਼ੁਬਾਨ ਹੀ ਰੱਬ ਨੇ ਦਿੱਤੀ ਨਹੀਂ। ਠੀਕ ਹੈ ਤਾਰੋ, ਮਾਪਿਆਂ ਕੋਲ ਮੇਰੇ ਜੋਗੀ ਥਾਂ ਨਹੀਂ ਸੀ, ਕਿਸੇ ਧੀ ਵਾਸਤੇ ਵੀ ਮਾਪਿਆਂ ਕੋਲ ਥਾਂ ਨਹੀਂ ਹੁੰਦੀ। ਮੇਰੇ ਮਰਦ ਕੋਲ ਮੇਰੇ ਜੋਗੀ ਥਾਂ ਕੋਈ ਨਹੀਂ, ਕਿਉਂਕਿ ਉਹਦਾ ਦਿਲ ਤੇ ਉਹਦਾ ਘਰ ਕਿਸੇ ਹੋਰ ਤੀਵੀਂ ਨਾਲ ਮੱਲਿਆ ਹੋਇਆ ਏ। ਹੈਂ ਤਾਰੋ, ਤੇਰੇ ਮਰਦ ਦਾ ਅੱਗੇ ਵੀ ਵਿਆਹ ਹੋਇਆ ਵਾ, ਤੇ ਫਿਰ ਤੇਰੇ ਮਾਪਿਆਂ ਨੇ ਤੈਨੂੰ ਕਿਉਂ ਉੱਥੇ ਦਿੱਤਾ? ਉਹਨਾਂ ਨੂੰ ਪਹਿਲੋਂ ਖਬਰ ਨਹੀਂ ਸੀ, ਨਾਲੇ ਉਹਦਾ ਪਹਿਲੋਂ ਵਿਆਹ ਨਹੀਂ ਹੋਇਆ, ਉਹਨੇ ਸਿਰਫ ਇੱਕ ਤੀਵੀਂ ਨੂੰ ਘਰੇ ਰੱਖਿਆ ਹੋਇਆ ਏ। ਪਰ ਉਹਦੇ ਮਾਪਿਆਂ ਨੂੰ ਤੇ ਖਬਰ ਹੋਵੇਗੀ, ਸਾਰੇ ਜਾਣਦੇ ਬੁੱਝਦੇ ਸਨ ਸਿਰਫ ਉਹ ਤੀਵੀਂ ਉਹਨਾਂ ਦੀ ਜਾਤ ਦੀ ਨਹੀਂ, ਕਮੀਣ ਜਾਤ ਦੀ ਹੈ। ਉਹਦੇ ਮਾਪੇ ਆਉਂਦੇ ਸਨ ਆਪਣੀ ਜਾਤ ਦੀ ਨੂੰਹ ਘਰ ਵਿੱਚ ਆਉਣੀ ਚਾਹੀਦੀ ਹੈ, ਪਰ ਉਹਨਾਂ ਨਾ ਸੋਚਿਆ ਕਿ ਪਰਾਈ ਧੀ ਦਾ ਕੀ ਹਾਲ ਹੋਵੇਗਾ। ਦੂਜੇ ਦੇ ਦੁੱਖ ਨੂੰ ਕੌਣ ਜਾਣਦਾ ਏ ਭੈਣੇ, ਨਾਲੇ ਉਹ ਆਉਂਦੇ ਨੇ, ਅਸੀਂ ਰੋਟੀ ਦਿੰਦੇ ਹਾਂ, ਕੱਪੜਾ ਦਿੰਦੇ ਹਾਂ, ਸੌਖਾ ਹੱਥ ਹੈ, ਫਿਰ ਦੁੱਖ ਕਾਹਦਾ, ਜਿਵੇਂ ਤੀਵੀਂ ਨੂੰ ਸਿਰਫ ਰੋਟੀ ਤੇ ਕੱਪੜਾ ਹੀ ਚਾਹੀਦਾ ਹੈ। ਭੂਰੋ ਨੇ ਕਿਹਾ। ਮੇਰੇ ਅੰਦਰੋਂ ਲਾਂਬੇ ਬਲਬਲ ਉੱਠਦੇ ਨੇ, ਤੂੰ ਵੇਖਦੀ ਨਹੀਂ, ਸਾਰੇ ਵੇਖਦੇ ਨੇ। ਭੂਰੋ 2 ਵਰ੍ਹੇ ਹੋ ਗਏ ਨੇ, ਮੈਂ ਰੋਟੀ ਤੇ ਕੱਪੜੇ ਵਾਸਤੇ ਉਹਦੇ ਕੋਲ ਆਪਣਾ ਜਿਸਮ ਵੇਚਣੀ ਆ। ਦੇਖ ਮੈਂ ਵੇਸ਼ਵਾ ਹਾਂ, ਦੇਖ ਮੈਂ ਵੇਸ਼ਵਾ ਹਾਂ। ਕਹਿੰਦੀ ਕਹਿੰਦੀ ਤਾਰੋ ਢਹਿ ਪਈ। ਤਾਰੋ ਦੀਆਂ ਮੁੱਠਾਂ ਮੀਟੀਆਂ ਗਈਆਂ, ਤਾਰੋ ਦੇ ਆਨੇ ਉਤਾਂਹ ਨੂੰ ਚੜ੍ਹ ਗਏ। ਤਾਰੋ ਦਾ ਪਿੰਡਾ ਕਾਠ ਦੇ ਫੱਟੇ ਵਾਂਕਰ ਹੋ ਗਿਆ। ਭੂਰੋ ਡਰ ਗਈ। ਤਾਰੋ ਦੇ ਘਰ ਵਿੱਚ ਹੋਰ ਕੋਈ ਨਹੀਂ ਸੀ। ਭੂਰੋ ਨੂੰ ਪਤਾ ਨਹੀਂ ਸੀ ਕੀ ਕਰਨਾ ਏ। ਭੂਰੋ ਡਰਦੀ ਤੇ ਘਬਰਾਉਂਦੀ ਪਈ ਸੀ। ਤਾਰੋ ਦੀਆਂ ਲੱਤਾਂ ਘੁੱਟਣ ਲੱਗ ਪਈ, ਤਾਰੋ ਦੇ ਮੋਢੇ ਨੱਪਣ ਲੱਗ ਪਈ, ਤਾਰੋ ਦੀਆਂ ਤਲੀਆਂ ਝੱਸਣ ਲੱਗ ਪਈ। ਤਾਰੋ ਦੇ ਹੋਸ਼ ਪਰਤ ਆਏ। ਤੂੰ ਮੈਨੂੰ ਨਾ ਹੱਥ ਲਾ, ਮੈਂ ਵੇਸ਼ਵਾ ਹਾਂ, ਤੂੰ ਦੇਖਦੀ ਨਹੀਂ, ਤੂੰ ਦੇਖਦੀ ਨਹੀਂ। ਤਾਰੋ ਅਜਿਹੀਆਂ ਗੱਲਾਂ ਪਈ ਕਰਦੀ ਸੀ। ਭੂਰੋ ਸੋਚ ਰਹੀ ਸੀ, ਅੱਜ ਇਹਨੂੰ ਹੋਸ਼ ਨਹੀਂ ਆਇਆ। ਇੱਚਰ ਤਾਰੋ ਦੀ ਮਾਂ ਆ ਗਈ। ਹਾਏ ਨਹੀਂ, ਕੀ ਕਰਾਂ ਮੈਂ, ਇੱਕ ਤੇ ਕਰਮਾਂ ਨੇ ਮਾਰਿਆ ਸੀ, ਦੂਜਾ ਇਹਦੀਆਂ ਗੱਲਾਂ ਨੇ ਮਾਰ ਛੱਡਿਆ ਏ। ਤਾਰੋ ਦੀ ਮਾਂ ਨਿਡਾਲ ਜਿਹੀ ਹੋ ਕੇ ਬਹਿ ਗਈ। ਭੂਰੋ ਚੁੱਪ ਦੀ ਚੁੱਪ ਰਹਿ ਗਈ। ਇਹਨੇ ਤੇ ਇਹਦੇ ਭਰਾ ਨੇ ਸਾਡੀ ਜਾਨ ਤੁੰਬ ਛੱਡੀ ਏ। ਲਾਹੌਰ ਕਾਹਦਾ ਕਾਲਜ ਵਿੱਚ ਪੜ੍ਹਨ ਗਿਆ ਏ, ਭੈਣ ਨੂੰ ਵੀ ਪੜ੍ਹਾ ਕੇ ਵਿਗਾੜ ਛੱਡਿਆ ਸੂ। ਵੇਖ ਕਿਹੋ ਜਿਹੀਆਂ ਔਂਤਰੀਆਂ ਗੱਲਾਂ ਕਰਦੀ ਏ। ਤਾਰੋ ਦੀ ਮਾਂ ਨੇ ਫਿਰ ਦੁੱਖ ਕੇ ਆਖਿਆ। ਅੰਮਾ, ਕਹਿਰ ਵੀ ਤੇ ਵਿਚਾਰੀ ਨਾਲ ਡਾਢਾ ਹੋਇਆ ਏ। ਭੂਰੋ ਕਹਿਣ ਲੱਗੀ। ਧੀਏ, ਅਸਾਂ ਧੀ ਜੂ ਦਿੱਤੀ, ਸਾਡਾ ਮੂੰਹ ਨੂੜਿਆ ਗਿਆ, ਅਸੀਂ ਹੁਣ ਕੀ ਬੋਲ ਸਕਨੇ ਆ। ਉਹ ਚੰਗੀ ਕਰੇ ਮਾੜੀ ਕਰੇ, ਮਰਦ ਦੀ ਜਾਤ ਹੈ। ਤਾਰੋ ਦੀ ਮਾਂ ਨੇ ਫਿਰ ਆਖਿਆ। ਮੇਰਾ ਤੇ ਮੂੰਹ ਵੀ ਨੂੜਿਆ ਗਿਆ, ਪੈਰ ਵੀ ਨੂੜੇ ਗਏ, ਉਹਦਾ ਕੀ ਗਿਆ, ਉਹਨੂੰ ਤੇ ਕਿਸੇ ਰੱਬ ਨੇ ਨਾ ਨੂੜਿਆ, ਉਹਦੇ ਜੋਗਾ ਤੇ ਕੋਈ ਰੱਬ ਨਾ ਜੰਮਿਆ। ਰੱਬ ਨੇ ਸਾਰੀਆਂ ਰੱਸੀਆਂ ਮੇਰੇ ਪੈਰਾਂ ਵਿੱਚ ਹੀ ਪਾ ਦਿੱਤੀਆਂ। ਤਾਰੋ ਦੀਆਂ ਮੁੱਠਾਂ ਫਿਰ ਮੀਟੀਆਂ ਗਈਆਂ ਤੇ ਉਸਦੇ ਪੈਰ ਫਿਰ ਆਕੜ ਗਏ। ਮਾਂ ਨੇ ਪਾਣੀ ਦੇ ਕਈ ਛਿੱਟੇ ਉਸਦੇ ਮੂੰਹ ਉੱਤੇ ਪਾਏ, ਕਈ ਚੂੜੀਆਂ ਉਸਦੇ ਮੂੰਹ ਵਿੱਚ ਪਾਈਆਂ। ਭੂਰੋ ਅੱਜ ਠਠੰਬਰੀ ਹੋਈ ਸੀ। ਉਸਨੇ ਪਹਿਲੀ ਵਾਰ ਸੁਣਿਆ ਸੀ ਕੁੜੀਆਂ ਇਸ ਤਰ੍ਹਾਂ ਵੀ ਸੋਚ ਸਕਦੀਆਂ ਨੇ, ਕੁੜੀਆਂ ਇਸ ਤਰ੍ਹਾਂ ਵੀ ਬੋਲ ਸਕਦੀਆਂ ਨੇ। ਨਹੀਂ ਤਾਂ ਉਸ ਨੂੰ ਕਈ ਗੁਬਾਰ ਉੱਠਦੇ ਹੁੰਦੇ ਸਨ, ਪਰ ਉਸ ਨੂੰ ਕੂਣਾ ਨਹੀਂ ਸੀ ਆਉਂਦਾ। ਇਹ ਧੋਖਾ ਏ, ਨਿਰਾ ਧੋਖਾ ਏ, ਮੇਰਾ ਕੋਈ ਨਹੀਂ ਵਿਆਹ ਹੋਇਆ, ਤੁਸੀਂ ਸਾਰੇ ਝੂਠ ਬੋਲਦੇ ਹੋ, ਤੁਸੀਂ ਮੈਨੂੰ ਫੜਦੇ ਕਿਉਂ ਹੋ, ਪਰਾਂ ਹਟੋ। ਤੇ ਬੇਸੁਰਤ ਤਾਰੋ ਨੇ ਆਪਣੇ ਪੈਰਾਂ ਨੂੰ ਪਟਕ ਕੇ ਧਰਤੀ 'ਤੇ ਮਾਰਿਆ। ਤਾਰੋ, ਹੋਸ਼ ਕਰ, ਕਿਹੀਆਂ ਗੱਲਾਂ ਮੂੰਹੋਂ ਕੱਢਣੀਆਂ, ਕੋਈ ਸੁਣੇਗਾ ਤੇ ਕੀ ਆਖੇਗਾ। ਉਹ ਖੌਂਦ ਹੈ ਤੇਰਾ, ਬੰਦ ਕਰ ਜ਼ਰਾ ਮੂੰਹ ਨੂੰ, ਐਵੇਂ ਨਾ ਬੋਲੀ ਜਾ। ਤਾਰੋ ਦੀ ਮਾਂ ਇਸ ਤਰ੍ਹਾਂ ਕਹਿੰਦੀ ਪਈ ਸੀ ਜਿਵੇਂ ਅਣਜਾਣੀ ਜਿਹੀ ਤਾਰੋ ਨੂੰ ਝਿੜਕਾਂ ਪਈ ਦਿੰਦੀ ਸੀ। ਉਂਝ ਉਹਦੀਆਂ ਆਪਣੀਆਂ ਦੋਵੇਂ ਅੱਖਾਂ ਭਰੀਆਂ ਹੋਈਆਂ ਸਨ। ਤਾਰੋ ਦੀ ਸੁਰਤ ਕਦੇ ਫਿਰ ਪੈਂਦੀ ਸੀ, ਕਦੇ ਫਿਰ ਤਾਰੋ ਬੋਰੀ ਜਿਹੀ ਹੋ ਜਾਂਦੀ ਸੀ। ਉੱਥੇ ਜਾ ਕੇ ਨਾ ਇਹੋ ਜਿਹੇ ਝੱਲ ਖਿਲਾਰੀ, ਜੀ ਨੂੰ ਥਾਵੇਂ ਪਾ, ਉਹ ਜਾਣੇ ਭਾਵੇਂ ਨਾ ਜਾਣੇ, ਰੱਬ ਤੇ ਗਵਾਹ ਏ ਨਾ, ਤੈਨੂੰ ਉਹਨੇ ਵਿਆਹ ਕੇ ਖੜਿਆ ਏ। ਤਾਰੋ ਦੀ ਮਾਂ ਪਈ ਆਂਦੀ ਸੀ। ਮਾਂ ਨਹੀਂ, ਜੇ ਰੱਬ ਨੇ ਮੇਰੇ ਵਿਆਹ ਦੀ ਗਵਾਹੀ ਦਿੱਤੀ ਹੈ ਤਾਂ ਝੂਠੀ ਗਵਾਹੀ ਦਿੱਤੀ ਹੋਣੀ ਹੈ। ਮਾਂ ਨਹੀਂ, ਮੇਰਾ ਵਿਆਹ ਕੋਈ ਨਹੀਂ। ਤਾਰੋ ਬੋਰਿਆਂ ਵਾਂਕਰ ਛੱਤ ਦੀਆਂ ਲੰਮੀਆਂ ਕੜੀਆਂ ਨੂੰ ਵੇਖਣ ਲੱਗ ਪਈ। ਭੂਰੋ ਤਾਰੋ ਦੇ ਮੂੰਹ ਨੂੰ ਤੱਕਦੀ ਪਈ ਸੀ।
ਜਿਹੜੀ ਤਾਰੋ ਸਭ ਕੁਝ ਸੋਚਦੀ ਹੋਈ ਵੀ ਤੇ ਸਭ ਕੁਝ ਬੋਲਦੀ ਹੋਈ ਵੀ ਵਿਆਹ ਦੇ ਇਸ ਐਡੇ ਵੱਡੇ ਝੂਠ ਨਾਲੋਂ ਛੁੱਟ ਨਹੀਂ ਸੀ ਸਕਦੀ। ਪਰ ਉਹਦੀ ਉਮਰ ਦੇ ਦਿਨ ਬੜੀ ਕਾਲੀ ਕਾਲੀ ਜੀਵਨ ਦੇ ਸਾਰੇ ਸੱਚਾਂ ਝੂਠਾਂ ਨਾਲੋਂ ਤਿਣਕੇ ਪਏ ਤੋੜਦੇ ਸਨ। ਉੱਤੋਂ ਤਰਕਾਲਾਂ ਪੈ ਗਈਆਂ ਸਨ। ਭੂਰੋ ਭਰੇ ਹੋਏ ਦਿਲ ਨਾਲ ਉੱਠ ਬੈਠੀ। ਉਸਦਾ ਮਨ ਜਿਵੇਂ ਭਰੀ ਭਰਾਈ ਦੁਨੀਆ ਤੋਂ ਇੱਕੋ ਵਾਰਗੀ ਹੀ ਉਚਾਟ ਹੋ ਗਿਆ। ਪਿਛਲੇ ਕਿੰਨੇ ਦਿਨਾਂ ਤੋਂ ਉਹ ਆਪਣੇ ਘਰ ਕੋਠੇ ਦੀਆਂ ਕੰਧਾਂ ਨਾਲ ਪਰਚ ਪਈ ਸੀ। ਉਹਦੇ ਉੱਡਦੇ ਉੱਡਦੇ ਮਨ ਨੂੰ ਰਸ਼ੀਦੇ ਦੇ ਨਿੱਕੇ ਨਿੱਕੇ ਚੋਲਾਂ ਨੇ, ਘਰ ਦੇ ਨਿੱਕੇ ਮੋਟੇ ਆਹਾਰ ਪਹਾਰ ਨੇ ਤੇ ਸਭਨਾਂ ਤੋਂ ਵੱਧ ਜਾਵੇਦ ਦੇ ਤੋਤਲੇਪਨ ਨੇ ਜਿਵੇਂ ਪਤਲੇ ਧਾਗੇ ਵਲੇਟ ਲਏ ਸਨ ਤੇ ਉਸਦਾ ਮਨ ਕੁਝ ਟਿਕਿਆ ਟਿਕਿਆ ਹੋ ਗਿਆ ਸੀ। ਅੱਜ ਤਾਰੋ ਦੀਆਂ ਬੌਰੀਆਂ ਗੱਲਾਂ ਨੇ ਜਿਵੇਂ ਭੂਰੋ ਦੇ ਮਨ ਦੁਆਲਿਓ ਕਈ ਤੰਦਾਂ ਤਾਰਾਂ ਕੁੜਕਾ ਛੱਡੀਆਂ ਹੋਣ। ਉਸਦਾ ਮਨ ਚੈਨ ਵਿੱਚ ਨਹੀਂ ਸੀ। ਰਾਤ ਨੂੰ ਰੋਟੀ ਟੁੱਕਰ ਕਰਨ ਲੱਗਿਆਂ ਉਸਨੂੰ ਜਿਵੇਂ ਲੂਣ ਵਸਾਰ ਦਾ ਵੀ ਬਹੁ ਭੁੱਲ ਗਿਆ ਸੀ। ਉਸਦੀ ਦਾਲ ਇੱਕ ਪਿੱਕ ਜਿਹਾ ਬਣ ਕੇ ਰਹਿ ਗਈ ਸੀ। ਉਸਦੀਆਂ ਰੋਟੀਆਂ ਚਿੱਬੀਆਂ ਹੋ ਕੇ ਕੰਢਿਆਂ ਤੋਂ ਸੜ ਗਈਆਂ। ਅਗਲੇ ਦਿਨ ਦੀ ਅਣਗਹਿਲੀ ਕਿਸੇ ਤਰ੍ਹਾਂ ਵੀ ਪਹਿਲ ਦਿਨ ਨਾਲੋਂ ਨਾ ਘਟੀ। ਫੇਰ ਪਤਾ ਨਹੀਂ ਭੂਰੋ ਨੂੰ ਕੀ ਸੁੱਝਿਆ। ਉਸਨੇ ਆਪਣੀ ਰੋਟੀ 8 ਪਹਿਰ ਕਰ ਦਿੱਤੀ। ਰਾਤਾਂ ਅਜੇ ਪੌਣੀਆਂ ਵੀ ਨਾ ਹੁੰਦੀਆਂ ਉਹ ਜਾਗ ਪੈਂਦੀ, ਧਿਆਨ ਲਾਂਦੀ ਤੇ ਘੰਟਿਆਂ ਪਰ ਅੱਖੀਆਂ ਤੇ ਕੰਨਾਂ ਨੂੰ ਨੂੜ ਕੇ ਜਿਵੇਂ ਦੁਨੀਆ ਤੋਂ ਚਿੱਤ ਲੁਕੋ ਲੈਂਦੀ। ਉਸਦਾ ਸੌਣਾ ਘਟ ਗਿਆ, ਉਸਦਾ ਖਾਣਾ ਘਟ ਗਿਆ। ਹੌਲੀ ਹੌਲੀ ਉਸਨੇ ਸੁੱਕੇ ਛਾਣ ਵਿੱਚ ਲੂਣ ਪਾ ਕੇ ਆਪਣੀ ਇੱਕ ਰੋਟੀ ਪਕਾਣੀ ਸ਼ੁਰੂ ਕਰ ਦਿੱਤੀ, ਜਿਹਨੂੰ ਥਿੰਦੇ ਦਾ ਹੱਥ ਨਾ ਲੱਗਦਾ, ਜਿਹਦੇ ਨਾਲ ਦੁੱਧ ਦਹੀਂ ਵੀ ਨਾ ਛੁਹਾਇਆ ਜਾਂਦਾ। ਉਹ ਉਸੇ ਰੋਟੀ ਦੇ ਆਸਰੇ ਦਿਹਾੜ ਕੱਟ ਲੈਂਦੀ। ਗਿਣਤੀ ਦੇ ਦਿਨਾਂ ਵਿੱਚ ਉਸਦੀਆਂ ਅੱਖਾਂ ਦੁਆਲੇ ਨੀਲੇ ਨੀਲੇ ਜਿਹੇ ਚੱਕਰ ਉੱਗੜ ਆਏ। ਉਸਦਾ ਸਾਰਾ ਪਿੰਡਾ ਡਾਢੀ ਤਰ੍ਹਾਂ ਚਾਉ ਗਿਆ। ਪਿਛਲੇ ਕੁਝ ਦਿਨ ਰਸ਼ੀਦਾ ਗੱਲੇ ਕੱਥੇ ਭੂਰੋ ਦਾ ਜੀਲ ਵਲਾਂਦਾ ਰਿਹਾ ਸੀ। ਰੋਜ਼ਿਆਂ ਤੇ ਵਰਤਾਂ ਨੇਮਾਂ ਉੱਤੇ ਕਈ ਹਾਸੇ ਠੱਠੇ ਕਰਦਾ ਭੂਰੋ ਦਾ ਮਨ ਉਲਟਾਉਣ ਦੀ ਕੋਸ਼ਿਸ਼ ਕਰਦਾ ਰਿਹਾ। ਪਿਆਰ ਵੀ ਅੱਗੋਂ ਨਾਲੋਂ ਉਚੇਚਾ ਕਰਨ ਲੱਗ ਪਿਆ। ਪਰ ਰਸ਼ੀਦੇ ਦੇ ਸਾਰੇ ਹੀ ਯਤਨ ਜਿਵੇਂ ਭੂਰੋ ਦੇ ਥਿੰਦੇ ਦਿਲ ਦਿਮਾਗ ਤੋਂ ਤਿਲਕ ਗਏ। ਭੂਰੋ ਦੀਆਂ ਰੁਚੀਆਂ ਵਿੱਚ ਕੋਈ ਅੰਤਰ ਨਾ ਪਿਆ। ਰਸ਼ੀਦੇ ਦਾ ਮਨ ਜਿਵੇਂ ਰੋਜ਼ ਉਚੇਚਾ ਬਲ ਬਲ ਕੇ ਹੁਣ ਬੁੱਝਣ ਤੇ ਆ ਗਿਆ। ਭੂਰੋ ਦਾ ਦਿਨੋਂ ਦਿਨ ਲਹਿੰਦਾ ਮੂੰਹ ਰਸ਼ੀਦੇ ਕੋਲੋਂ ਤੱਕਿਆ ਨਹੀਂ ਸੀ ਜਾਂਦਾ। ਰਸ਼ੀਦੇ ਦੇ ਵਿਹੜੇ ਵਿੱਚ ਜਿਵੇਂ ਵੀਰਾਨੀ ਨੇ ਆ ਕੇ ਆਪਣੇ ਪੈਰ ਰੱਖ ਦਿੱਤੇ ਸਨ। ਰਸ਼ੀਦੇ ਦੇ ਮੂੰਹ ਉੱਤੇ ਇੱਕ ਚੁੱਪ ਜਿਹੀ ਜੰਮ ਗਈ। ਦੋਵੇਂ ਜੀਅ ਘਰ ਦੀਆਂ, ਸਮਾਜ ਦੀਆਂ, ਜਿਸਮ ਦੀਆਂ ਕੰਧਾਂ ਵਿੱਚ ਵਲਟੋਹੇ ਸਨ, ਪਰ ਦੋਹਾਂ ਦੇ ਦਰਮਿਆਨ ਜਿਵੇਂ ਇੱਕ ਪਾੜ ਪੈ ਗਿਆ। ਭੂਰੋ ਉਹਨਾਂ ਦੇ ਘਰੋਂ ਲਵੇਰਾ ਸੀ। ਉਹ ਨੇਮ ਨਾਲ ਦੁੱਧ ਜਮਾਂਦੀ, ਦਹੀਂ ਰਿੜਕਦੀ। ਰਸ਼ੀਦੇ ਦੇ ਖੇਤਾਂ ਦੇ ਕਾਮੇ ਜਦੋਂ ਦਾਣਾ ਪੱਠਾ ਲੈ ਕੇ ਆਉਂਦੇ ਉਹ ਉਹਨਾਂ ਨੂੰ ਉਹਨਾਂ ਦੇ ਬਾਲਾਂ ਨੂੰ ਲੱਸੀਆਂ ਦੇ ਛੰਨੇ ਭਰ ਦਿੰਦੀ, ਮੱਖਣਾਂ ਦੇ ਪੇੜੇ ਪਾ ਦਿੰਦੀ। ਭੂਰੋ ਦੀ ਦੰਦੀ ਕੁਝ ਨਾ ਲੱਗਦਾ। ਰਸ਼ੀਦੇ ਦਾ ਮਨ ਵੀ ਜਿਵੇਂ ਖਾਣ ਪਾਣ ਤੋਂ ਲਹਿ ਗਿਆ। ਘਰ ਦੇ ਚੁੱਲ੍ਹੇ ਵਿੱਚ ਅੱਗ ਭਖਦੀ, ਪਰ ਘਰ ਦੀ ਬੋਲਚਾਲ ਉੱਤੇ ਤੇ ਜੀਵਨ ਦੀ ਸਾਰੀ ਹਰਿਆਲੀ ਉੱਤੇ ਇੱਕ ਕੋਹਰਾ ਜੰਮ ਗਿਆ। ਜਾਵੇਦ ਦੇ ਅਣਜਾਣੇ ਮੂੰਹ ਉੱਤੇ ਜਿਵੇਂ ਮਾਂ ਪਿਓ ਦੇ ਉਦਾਸ ਮੂੰਹਾਂ ਦੇ ਪਰਛਾਵੇਂ ਲਟਕ ਪਏ ਸਨ। ਜਾਵੇਦ ਵਾਸਤੇ ਕੋਈ ਉਚੇਚਾ ਚਾਂਵਲਿਆ ਹੋਇਆ ਨਹੀਂ ਸੀ। ਭਾਵੇਂ ਭੂਰੋ ਸਾਰੇ ਨੇਮ ਨਿਭਾਉਂਦੀ ਸੀ ਤੇ ਭਾਵੇਂ ਰਸ਼ੀਦਾ ਜਾਵੇਦ ਨੂੰ ਦਿਲੋਂ ਬੜਾ ਪਿਆਰ ਕਰਦਾ ਸੀ। ਇੱਕ ਰਾਤ ਸੁੱਤਿਆਂ ਰਸ਼ੀਦੇ ਦਾ ਪਿੰਡਾ ਭਖ ਗਿਆ। ਸਵੇਰ ਨੂੰ ਜਦੋਂ ਭੂਰੋ ਨੇ ਰਸ਼ੀਦੇ ਦੇ ਮੱਥੇ ਉੱਤੇ ਹੱਥ ਲਾਇਆ ਤਾਂ ਰਸ਼ੀਦੇ ਨੂੰ ਡਾਢਾ ਬੁਖਾਰ ਚੜ੍ਹਿਆ ਹੋਇਆ ਸੀ। ਪਿੰਡ ਦੇ ਹਕੀਮ ਨੇ ਆਪਣਾ ਦਵਾ ਪਾਣੀ ਦਿੱਤਾ। ਰਸ਼ੀਦੇ ਦੇ ਤਾਪ ਨੂੰ ਤਰੀਆਂ ਦਿਹਾੜਾ ਹੋ ਗਿਆ ਸੀ। ਜਦੋਂ ਹਕੀਮ ਨੇ ਸ਼ੂਬਾ ਪਾਇਆ ਕਿ ਰਸ਼ੀਦੇ ਨੂੰ ਸ਼ਾਇਦ ਮਿਆਦੀ ਤਾਪ ਚੜ੍ਹਿਆ ਹੋਇਆ ਸੀ, ਭੂਰੋ ਦੇ ਸਾਰੇ ਧਿਆਨ ਤੇ ਵਿਰਾਗ ਨੂੰ ਰਸ਼ੀਦੇ ਦੀ ਬਿਮਾਰੀ ਨੇ ਖਿੱਚ ਲਿਆ ਸੀ। ਉਹ ਦਵਾ ਦਾਰੂ ਦਿੰਦੀ, ਉਹ ਕੁੱਟਦੀ ਨੱਪਦੀ, ਉਹ ਚੁੱਲ੍ਹੇ ਚੌਂਕੇ ਨੂੰ ਵੇਂਹਦੀ। ਜਾਵੇਦ ਦਾ ਮੂੰਹ ਹਿਰਾਸਿਆ ਹੋਇਆ ਸੀ। ਦੁਪਹਿਰਾਂ ਚੜ੍ਹ ਜਾਂਦੀਆਂ ਜਾਵੇਦ ਦੇ ਮੂੰਹ ਉੱਤੇ ਉਗਰਾਲਾ ਜੰਮ ਜਾਂਦੀਆਂ। ਭੂਰੋ ਨੂੰ ਉਹਦੀ ਸੁਰਤ ਲੈਣ ਦੀ ਵਿਹਲ ਨਾ ਮਿਲਦੀ। ਹੋਰ ਰਾਤਾਂ ਲੰਘ ਗਈਆਂ, ਹੋਰ ਦਿਹਾੜੇ ਪੈ ਗਏ। ਰਸ਼ੀਦੇ ਦਾ ਤਾਪ ਨਾ ਟੁੱਟਾ। ਭੂਰੋ ਮੇਰਾ ਗੁਨਾਹ ਬਖਸ਼ ਦੇ, ਭੂਰੋ ਮੇਰੀ ਤਕਸੀਰ ਮਾਫ਼ ਕਰ, ਭੂਰੋ ਭੂਰੋ। ਰਸ਼ੀਦਾ ਤਾਪ ਦੀ ਕੂਕੀ ਵਿੱਚ ਆਂਦਾ ਪਿਆ ਸੀ। ਰਾਤ ਦਾ ਤੀਸਰਾ ਪਹਿਰ ਸੀ। ਭੂਰੋ ਘਬਰਾ ਗਈ। ਦਿਨਾਂ ਦੀ ਖੇਚਲ ਨੇ ਤੇ ਰਾਤਾਂ ਦੀ ਉਨੀਂਦਰੇ ਨੇ ਭੂਰੋ ਨੂੰ ਅੱਗੇ ਹੀ ਤੋੜਿਆ ਹੋਇਆ ਸੀ। ਘਾਬਰੀ ਘਾਬਰੀ ਭੂਰੋ ਉੱਠ ਕੇ ਰਸ਼ੀਦੇ ਦੀ ਮੰਜੀ ਕੋਲ ਬਹਿ ਗਈ। ਰਸ਼ੀਦੇ ਦੇ ਮੱਥੇ ਉੱਤੇ ਹੱਥ ਫੇਰਦੀ ਰਹੀ, ਰਸ਼ੀਦੇ ਦੇ ਪੈਰ ਘੁੱਟਦੀ ਰਹੀ, ਪਰ ਰਸ਼ੀਦੇ ਨੂੰ ਸੁਰਤ ਨਹੀਂ ਸੀ। ਅੱਛਾ ਭੂਰੋ, ਮੈਂ ਚੱਲਣਾ ਵਾਂ, ਭੂਰੋ ਮੇਰੀ ਰੂਹ। ਰਸ਼ੀਦਾ ਕਈ ਟੁੱਟੇ ਹੋਏ ਬੋਲ ਬੋਲਦਾ ਰਿਹਾ। ਭੂਰੋ ਦਾ ਜੀ ਉੱਕਾ ਹੀ ਡੋਲਣ ਲੱਗ ਪਿਆ। ਬਸ ਕਰ ਰਸ਼ੀਦਿਆ, ਮੇਰੇ ਜ਼ਖਮਾਂ ਉੱਤੇ ਲੂਣ ਨਾ ਲਾ, ਭੂਰੋ ਨੇ ਵਿਲਕ ਕੇ ਆਖਿਆ। ਪਰ ਰਸ਼ੀਦੇ ਨੂੰ ਕੋਈ ਸੁਰਤ ਨਹੀਂ ਸੀ ਤੇ ਰਸ਼ੀਦਾ ਉਸੇ ਤਰ੍ਹਾਂ ਕੋਈ ਬੋਲ ਪਿਆ ਬੋਲਦਾ ਸੀ। ਕਿਸੇ ਗੱਲ ਦੀ ਭੂਰੋ ਨੂੰ ਸਮਝ ਲੱਗਦੀ ਤੇ ਕਈ ਗੱਲਾਂ ਰਸ਼ੀਦੇ ਦੇ ਗਲੇ ਵਿੱਚੋਂ ਉੱਠ ਕੇ ਰਸ਼ੀਦੇ ਦੇ ਬੁੱਲ੍ਹਾਂ ਵਿੱਚ ਹੀ ਮੁੱਕ ਜਾਂਦੀਆਂ। ਰਾਤ ਦਾ ਹਨੇਰਾ ਕਹਿਰਾਂ ਦਾ ਕਾਲਾ ਸੀ। ਭੂਰੋ ਘਰ ਵਿੱਚ ਇਕੱਲੀ ਕਾਰੀ ਸੀ, ਪਰ ਭੂਰੋ ਨੂੰ ਇੰਜ ਪਿਆ ਲੱਗਦਾ ਸੀ ਕਿ ਉਹ ਸਾਰੀ ਦੁਨੀਆ ਵਿੱਚ ਇਕੱਲੀ ਕਾਰੀ ਹੈ।
ਰਸ਼ੀਦੇ ਦੇ ਬਗੈਰ ਕਿਸੇ ਨੇ ਭੂਰੋ ਦੇ ਜ਼ਖਮਾਂ ਉੱਤੇ ਇੱਕ ਛਾਇਆ ਵੀ ਨਹੀਂ ਸੀ ਰੱਖਣਾ। ਘੜੇ ਦੇ ਠੰਡੇ ਪਾਣੀ ਵਿੱਚ ਟਾਕੀਆਂ ਭਿਉਂ ਭਿਉਂ ਕੇ ਭੂਰੋ ਨੇ ਰਸ਼ੀਦੇ ਦੇ ਮੱਥੇ ਉੱਤੇ ਧਰੀਆਂ। ਮੱਥਾ ਚੁੱਲ੍ਹੇ ਦੀ ਇੱਟ ਵਰਗਾ ਤੱਤਾ ਸੀ। ਟਾਕੀਆਂ ਪਾਣੀ ਵਿੱਚ ਭਿੱਜਦੀਆਂ ਰਹੀਆਂ। ਕਟੋਰੇ ਵਿੱਚ ਪਿਆ ਹੋਇਆ ਪਾਣੀ ਮਿੰਟਾਂ ਵਿੱਚ ਇੱਕ ਕਾੜਾ ਜਿਹਾ ਬਣ ਕੇ ਰਹਿ ਗਿਆ। ਭੂਰੋ ਨੇ ਹੋਰ ਪਾਣੀ ਬਦਲਿਆ ਅਤੇ ਉਸ ਦੀਆਂ ਅੱਖਾਂ ਵਿੱਚੋਂ ਕਈ ਬੂੰਦਾਂ ਟਹਿ ਟਹਿ ਕੇ ਰਸ਼ੀਦੇ ਦੇ ਮੱਥੇ ਉੱਤੇ ਪੈਂਦੀਆਂ ਰਹੀਆਂ। ਸਵੇਰ ਦੀ ਪਹੁੰਚ ਜਦੋਂ ਫੁੱਟੀ, ਉਸ ਵੇਲੇ ਤੱਕ ਪਤਾ ਨਹੀਂ ਪਾਣੀ ਦੇ ਠਾਰ ਨਾਲ ਕਿ ਅੱਥਰੂਆਂ ਦੇ ਨਿੱਘ ਨਾਲ ਰਸ਼ੀਦੇ ਦਾ ਤਾਪ ਢਲ ਗਿਆ। ਰਸ਼ੀਦੇ ਦਾ ਪਿੰਡਾ ਘੁਲਿਆ ਹੋਇਆ ਸੀ। ਰਸ਼ੀਦੇ ਦੀ ਬੇਸੁਰਤੀ ਨੀਂਦਰ ਦੇ ਆਰਾਮ ਵਿੱਚ ਬਦਲ ਗਈ। ਰਸ਼ੀਦੇ ਦੀ ਅੱਖ ਜਦੋਂ ਖੁੱਲ੍ਹੀ, ਉਹਨੂੰ ਆਪਣਾ ਪਿੰਡਾ ਹੌਲਾ ਹੌਲਾ ਜਾਪਦਾ ਪਿਆ ਸੀ। ਉਹਦੇ ਮੱਥੇ ਵਿੱਚ ਅੱਜ ਪੀੜ ਦੀਆਂ ਚੀਸਾਂ ਕੋਈ ਨਹੀਂ ਸਨ। ਰਸ਼ੀਦੇ ਨੇ ਇੱਕ ਸੌਖਾ ਜਿਹਾ ਸਾਹ ਲੈ ਕੇ ਖੱਬੇ ਵੱਲ ਪਾਸਾ ਪਰਤਿਆ। ਭੂਰੋ ਰਸ਼ੀਦੇ ਦੀ ਸਰਹਾਂਦੀ ਵੱਲ ਭੋਏ ਉੱਤੇ ਬੈਠੀ ਬੈਠੀ ਮੰਜੇ ਦੀ ਟੇਕ ਲੈ ਕੇ ਸੌਂ ਗਈ ਹੋਈ ਸੀ। ਉਸਦੇ ਇੱਕ ਹੱਥ ਵਿੱਚ ਅਜੇ ਤੱਕ ਗਿੱਲੀ ਟਾਕੀ ਫੜੀ ਹੋਈ ਸੀ ਅਤੇ ਪੈਰਾਂ ਕੋਲ ਪਾਣੀ ਦਾ ਕਟੋਰਾ ਪਿਆ ਹੋਇਆ ਸੀ। ਰਸ਼ੀਦੇ ਨੇ ਭਰੇ ਹੋਏ ਜੀਅ ਨਾਲ ਭੂਰੋ ਦੇ ਮੂੰਹ ਵੱਲ ਤੱਕਿਆ। ਭੂਰੋ ਦਾ ਲੱਥਾ ਹੋਇਆ ਮੂੰਹ ਉਸ ਵੇਲੇ ਨੀਂਦਰ ਵਿੱਚ ਗੁਆਚਿਆ ਹੋਇਆ ਸੀ। ਆਪਣੀ ਸਾਰੀ ਬਿਮਾਰੀ, ਭੂਰੋ ਦੀ ਸਾਰੀ ਟਹਿਲ ਰਸ਼ੀਦੇ ਦੇ ਮਨ ਵਿੱਚ ਘੋਲ ਕਰਦੀ ਪਈ ਸੀ। ਬੀਤੀ ਹੋਈ ਰਾਤ ਦਾ ਔਖਾ ਵੇਲਾ ਰਸ਼ੀਦੇ ਨੇ ਭੂਰੋ ਦੇ ਮੂੰਹ ਉੱਤੋਂ ਦੀਆਂ ਕਟੋਰ ਤੇ ਟਾਕੀਆਂ ਉੱਤੋਂ ਚੰਗੀ ਤਰ੍ਹਾਂ ਵੇਖਿਆ। ਰਸ਼ੀਦੇ ਨੇ ਆਪਣਾ ਕਮਜ਼ੋਰ ਜਿਹਾ ਸੱਜਾ ਹੱਥ ਚੁੱਕ ਕੇ ਭੂਰੋ ਦੇ ਸਿਰ ਉੱਤੇ ਧਰ ਦਿੱਤਾ। ਭੂਰੋ ਦੇ ਖਿਲਰੇ ਹੋਏ ਵਾਲਾਂ ਵਿੱਚ ਰਸ਼ੀਦੇ ਦੀਆਂ ਉਂਗਲਾਂ ਹਿਲਦੀਆਂ ਰਹੀਆਂ। ਰਸ਼ੀਦੇ ਦੇ ਪੋਟੇ ਭੂਰੋ ਦੇ ਕੰਨਾਂ ਨੂੰ ਤੇ ਮੱਥੇ ਨੂੰ ਪੋਲੇ ਪੋਲੇ ਛੂੰਹਦੇ ਰਹੇ। ਭੂਰੋ ਦਾ ਸਾਰਾ ਬੁੱਤ ਨੀਂਦਰ ਦੀ ਝੋਲੀ ਵਿੱਚ ਡਿੱਗਾ ਹੋਇਆ ਸੀ। ਅੱਖੀਆਂ ਦੇ ਕੋਨਿਆਂ ਵਿੱਚੋਂ ਅੱਥਰੂ ਵਗ ਵਗ ਕੇ ਰਸ਼ੀਦੇ ਦੇ ਖੇਸ ਉੱਤੇ ਪੈਂਦੇ ਰਹੇ। ਰਸ਼ੀਦਾ ਇੱਕ ਅਜੀਬ ਜਿਹੇ ਸੁਆਦ ਵਿੱਚ ਜਾਗਦਾ ਰਿਹਾ। ਰਸ਼ੀਦੇ ਨੇ ਭੂਰੋ ਦੇ ਜਿਸਮ ਉੱਤੇ ਕਬਜ਼ਾ ਲੈ ਲਿਆ ਸੀ। ਰਸ਼ੀਦੇ ਨੂੰ ਇੱਕ ਹਿਰਸ ਸੀ ਕਿ ਭੂਰੋ ਦੀ ਰੂਹ ਵਿੱਚੋਂ ਵੀ ਉਹ ਸਾਰੇ ਹੱਕ ਲੈ ਲਵੇ। ਭੂਰੋ ਦੀਆਂ ਉਦਾਸੀਆਂ ਰਸ਼ੀਦੇ ਨੂੰ ਖੋ ਖੋ ਕੇ ਖਾਂਦੀਆਂ ਸਨ। ਇਸ ਵੇਲੇ ਭੂਰੋ ਟੁੱਟੀ ਹੋਈ ਗੰਦਲ ਵਾਂਗ ਰਸ਼ੀਦੇ ਦੀ ਮੰਜੀ ਨਾਲ ਲੱਗੀ ਹੋਈ ਸੀ। ਰਸ਼ੀਦੇ ਵਿੱਚ ਤਰਾਣ ਨਹੀਂ ਸੀ, ਪਰ ਰਸ਼ੀਦੇ ਨੂੰ ਇੱਕ ਵਲੇਲ ਪਿਆ ਆਉਂਦਾ ਸੀ ਕਿ ਉਹ ਭੂਰੋ ਨੂੰ ਕਲੇਜੇ ਨਾਲ ਘੁੱਟ ਕੇ ਲਵੇ। ਪਿਛਲਿਆਂ ਦਿਨਾਂ ਦੀ ਘੋਰ ਉਦਾਸੀ ਨਾਲ ਰਸ਼ੀਦੇ ਦਾ ਮਨ ਠੋਕਰਿਆ ਹੋਇਆ ਸੀ। ਇਸ ਘੜੀ ਰਸ਼ੀਦੇ ਨੂੰ ਭੂਰੋ ਦੇ ਮੂੰਹ ਉੱਤੋਂ ਪਿਆ ਲੱਭਦਾ ਸੀ ਕਿ ਭੂਰੋ ਦੇ ਤਨ ਮਨ ਵਿੱਚ ਰਸ਼ੀਦੇ ਤੋਂ ਬਿਨਾਂ ਕੁਝ ਨਹੀਂ ਸੀ। ਰਸ਼ੀਦੇ ਨੇ ਬਾਂਹ ਹੋਰ ਅਗਾਂਹ ਕਰਕੇ ਭੂਰੋ ਦੇ ਗਲ ਨਾਲ ਵਲਾ ਦਿੱਤੀ। ਬਾਂਹ ਸ਼ਾਇਦ ਜ਼ੋਰ ਦੀ ਘੁੱਟੀ ਗਈ। ਬਾਂਹ ਦੇ ਵਲ ਨੇ ਭੂਰੋ ਨੂੰ ਜਗਾ ਦਿੱਤਾ। ਭੂਰੋ ਤ੍ਰਹਿ ਗਈ, ਪਰ ਰਸ਼ੀਦਾ ਬੜੀਆਂ ਪੰਗਰੀਆਂ ਹੋਈਆਂ ਅੱਖਾਂ ਨਾਲ ਭੂਰੋ ਨੂੰ ਵੇਂਹਦਾ ਪਿਆ ਸੀ। ਪੂਰੇ 10 ਦਿਹਾੜੇ ਹੋ ਗਏ ਸਨ ਰਸ਼ੀਦੇ ਨੂੰ ਮੰਜੀ 'ਤੇ ਪਿਆ। ਰਸ਼ੀਦੇ ਦਾ ਤਾਪ ਪੈਰੋਂ ਪੈਰ ਲੈ ਗਿਆ। ਰਸ਼ੀਦਾ ਅੰਤਾਂ ਦਾ ਲਿੱਸਾ ਹੋ ਗਿਆ, ਪਰ ਰਸ਼ੀਦੇ ਦਾ ਮਨ ਡਾਢਾ ਚਾਂਭਲਿਆ ਹੋਇਆ ਸੀ। ਭੂਰੋ ਨੇ ਆਪਣਾ ਧਿਆਨ ਰਸ਼ੀਦੇ ਵੱਲ ਪਰਤ ਲਿਆ ਸੀ। ਰਸ਼ੀਦੇ ਦੇ ਕੋਲ ਬਹਿ ਬਹਿ ਕੇ ਭੂਰੋ ਨੇ ਦਿਨ ਰਾਤ ਇੱਕ ਕਰ ਛੱਡੇ ਸਨ। ਜਾਵੇਦ ਨੂੰ ਸਵਾਰ ਬਣਾ ਕੇ ਭੂਰੋ ਰਸ਼ੀਦੇ ਦੇ ਕੋਲ ਬਿਠਾ ਦਿੰਦੀ ਸੀ। ਜਾਵੇਦ ਨੂੰ ਨਿੱਕੇ ਨਿੱਕੇ ਬੋਲ ਸਿਖਾ ਦਿੰਦੀ ਸੀ। ਜਾਵੇਦ ਰਸ਼ੀਦੇ ਦੇ ਦੁਆਲੇ ਰਿੜਦਾ ਰਿੜਦਾ ਉਹਦੀਆਂ ਨਕਲਾਂ ਲਾਉਂਦਾ ਸੀ। ਮਾਂ ਦੇ ਸਿਖਾਏ ਹੋਏ ਬੋਲਾਂ ਨੂੰ ਉਗੜ ਦੁਗੜ ਕਰਕੇ ਬੋਲਦਾ ਸੀ। ਰਸ਼ੀਦੇ ਦਾ ਮਨ ਉਗੜਿਆ ਹੋਇਆ ਸੀ। ਰਸ਼ੀਦੇ ਦਾ ਤਨ ਹੌਲਾ ਫੁੱਲ ਸੀ। ਰਸ਼ੀਦਾ ਮਨ ਹੀ ਮਨ ਵਿੱਚ ਆਪਣੀ ਬਿਮਾਰੀ ਨੂੰ ਦੁਆਵਾਂ ਦਿੰਦਾ ਸੀ। ਖੁਸ਼ੀ ਅੱਗੇ ਨਾਲੋਂ ਦੂਣੀ ਤੇ ਤੀਣੀ ਹੋ ਕੇ ਰਸ਼ੀਦੇ ਦੇ ਵਿਹੜੇ ਵਿੱਚ ਪਰਤ ਆਈ ਸੀ। ਭੂਰੋ ਦਾ ਦਿਲ ਕਰਨ ਲੱਗਾ ਕਿ ਕਿਸੇ ਦਿਨ ਸੱਚਮੁੱਚ ਹੀ ਉਹ ਭੁੱਲ ਜਾਵੇ ਕਿ ਰਸ਼ੀਦੇ ਨੇ ਉਹਦੇ ਨਾਲ ਕਹਿਰ ਕਮਾਇਆ ਸੀ। ਉਹ ਰਸ਼ੀਦੇ ਨੂੰ ਬੜਾ ਪਿਆਰ ਕਰੇ। ਰਸ਼ੀਦਾ ਉਹਦਾ ਖਾਵੰਦ ਸੀ। ਰਸ਼ੀਦਾ ਉਸਦੇ ਬੱਚੇ ਦਾ ਬਾਪ ਸੀ। ਬਸ ਇਹੋ ਇੱਕ ਸੱਚ ਸੀ, ਬਾਕੀ ਸਭ ਝੂਠ ਸੀ।